जस टीवी देख रहे हो तुसीं, मैं के पी सिंह तुहाड़ा स्वागत करदा। जम्मू कश्मीर दे विच धारा 370 हटाउण तों बाद लगातार सियासत चल रही है। इस सब दे विचाले प्रधानमंत्री नरेंद्र मोदी का राष्ट्र नूं संदेश आउंदा जिहड़ा हैगा, उस संदेश तों बाद एक नवीं चर्चा छिड़दी है कि प्रधानमंत्री नरेंद्र मोदी जम्मू कश्मीर लई की सोचते हैं, पूरे भारतवर्ष लई की सोचते हैगे है, तो इस सब दे नाल कश्मीरीयत लई की सोचते हैं, जमहूरीयत लई की सोचते हैगे है, उस सब दे विचाले सवाल है। वक्खवादियों के खिलाफ ते दहशतगर्दी के खिलाफ ते भ्रष्टाचार के खिलाफ प्रधानमंत्री मोदी की सोचते हैं क्या, इस सब के विचाले ईद की मुबारकबाद भी दी जाती है, तो इस सब के विचाले ये कहा जा रहा है क्या कि सारे नागरिकों को हुण बराबर का हक होगा। असी को सवाल पूछना है इस 38 मिनट के पैगाम के कश्मीर लिए केंद्र का पैगाम की है। अब बहस क्यों कर रहे हैं टू द पॉइंट, तुम्हें पॉइंट टू पॉइंट दस दिए केंद्र की सोच रही है जम्मू कश्मीर ते केंद्र सरकार। अब बहस इसलिए कर रहे हैं धारा 370 खत्म करने तो पहला अते बाद विच केंद्र सरकार के एक्शन की सियासत जारी है। प्रधानमंत्री मोदी का राष्ट्र के नाम संदेश है, अतवाद परिवारवाद के भ्रष्टाचार तो मुक्ति मिलेगी, यह दावा किया गया है। वादी तो लद्दाख में नवे युग की शुरुआत हुई है, हुण सारे नागरिकों के हक भी बराबर ने, प्रधानमंत्री मोदी कह रहे हैं। कौमी सुरक्षा सलाहकार अजीत डोवाल ने श्रीनगर के डाउनटाउन वक्त गुजारिया, इस तो पहला भी उत्थे दौरे कर चुके हैं, सुरक्षा जायजा लेंदे है। डवाल ने शेरे कश्मीर स्टेडियम में 15 अगस्त की तैयारियां जायजा लिया। NSA अजीत डवाल ने गवर्नर सत्यपाल मलिक नाल भी मुलाकात की है, तो गवर्नर सत्यपाल मलिक का दावा है कि जम्मू कश्मीर में हालात आम वांग हो रहे हैं। विदेश मंत्रालय के बुलारे रवीश कुमार का बयान आता कि पाकिस्तान हर मंच से जवाब मिलेगा। प्रधानमंत्री मोदी कहते कि पहले सुन लिए, जम्मू कश्मीर को अलगाववाद, आतंकवाद, परिवारवाद और व्यवस्थाओं में बड़े पैमाने पर फैले भ्रष्टाचार के अलावा कुछ नहीं दिया। इन दोनों अनुच्छेद का देश के खिलाफ कुछ लोगों की भावनाएं भड़काने के लिए पाकिस्तान द्वारा एक शस्त्र के तौर पर इस्तेमाल किया जा रहा था। साथियों, मुझे पूरा विश्वास है इस नई व्यवस्था के तहत हम सब मिलकर आतंकवाद, अलगाववाद से जम्मू कश्मीर को मुक्त कराएंगे। जब धरती का स्वर्ग हमारा जम्मू कश्मीर फिर एक बार विकास की नई ऊंचाइयों को पार करके पूरे विश्व को आकर्षित करने लगेगा, जो टेक्नोलॉजी की दुनिया से जुड़े लोग हैं, चाहे वो प्रशासन में हो या फिर प्राइवेट सेक्टर में, उनसे भी मेरा आग्रह है कि अपनी नीतियों में, अपने फैसलों में इस बात को प्राथमिकता दें कि जम्मू कश्मीर में कैसे टेक्नोलॉजी का विस्तार किया जाए। वहां के नौजवान तेजस्वी हैं, ओजस्वी हैं, अंग्रेजी भाषा के साथ जुड़े हुए हैं। शांति और खुशहाली आएगी तो स्वाभाविक रूप से विश्व शांति के प्रयासों को भी मजबूती मिलेगी। मैं जम्मू कश्मीर के अपने भाइयों और बहनों से, लद्दाख के अपने भाइयों और बहनों से आह्वान करता हूं, आइए हम सब मिलकर दुनिया को दिखा दें इस क्षेत्र के लोगों का सामर्थ्य कितना ज्यादा है, यहां के लोगों का हौसला। इस डिबेट के बड़ा सवाल इको पूछा जाएगा, बड़ा सवाल यह पूछा जाएगा, धारा 370 के खात्मे तो बाद पीएम के पहले संबोधन में अमन का कड़ा सुनेहा, इस सवाल पर बहस करेंगे। पैनल साड़ा मौजूद है, उन्होंने तारुफ करा रहे हैं राजू विलियम सीनियर पत्रकार ने। राजू विलियम हरों का तीन साल का तजर्बा रहा है जम्मू रीजन के पत्रकारिता करन दा, तो इस तो अलावा अक्सर उस वैली के जाते भी रहते हैं, तो इस करके उन्होंने सद्या। राजू विलियम तुहाडा बहुत स्वागत है। हरजीत सिंह भुल्लर भारतीय जनता पार्टी बुला रहे हैं, संघ नाल रिश्ता है इन्हों का, तो जो संघ नाल रिश्ता हो फिर जम्मू कश्मीर वाली नीति है जी ज़्यादा साफ पता लगती है, इस करके भुल्लर साहब को सद्या। भुल्लर साहब तुहाडा बहुत स्वागत है, भारतीय जनता पार्टी के बुला रहे हैं। MK हांडू ये कश्मीरी साहित्य सभा के सकत्र ने, MK हांडू ने इस करके सद्या क्योंकि
बेसिकली जो कश्मीर बारे समझना हैगा तो इन्हों तो समझ जरूरत है कि है ये कि पक्ष पेश करते हैं जम्मू कश्मीर का वो असी इस डिबेट के समझा के पर कश्मीरी सहायक सभा का जोड़ा बयान हैगा ज उस विचार है कि उसको समझना भी जरूरी हैगा। असी अलग अलग डिबेट्स की है तो कश्मीरी सहायक सभा को असी अज सदा दिता है हानू साहब थोड़ा बहुत स्वागत है। चंचल मनोहर सिंह सीनियर पत्रकार ने, चंचल मनोहर सिंह हरी दोनों मुल्कों के शांति की गल करते सोसायटी फॉर प्रमोशन ऑफ पीस के चेयरमैन ने। चंचल मनोहर सिंह हरी समझने की कोशिश करेंगे कि सब के विचाले शांति प्रक्रिया से की असर पैन जा रहा है तो उस सब के विचाले जो प्रधानमंत्री मोदी कह के विश्व शांति का राह है जोड़ा वो साफ होगा तो फिर चंचल मनोहर सिंह का रैक्शन लेना जरूरी होंगे। चंचल मनोहर सिंह बहुत स्वागत है, सब तो पहला सवाल भी तुम्हें करता मैं चंचल मनोहर सिंह विश्व शांति की गल करते पे मोदी साहब भारत पाकिस्तान के कश्मीर मसला बहुत बड़ा रहा हैगा तो हैगा भी हैगा। सवाल यह हैगा विश्व शांति दे लई धारा 370 कितना काम करेगी? देखो जी धारा 370 है तो 35 ए है उन्हों का विश्व नाल कोई संबंध नहीं, उन्हों का सिर्फ जम्मू ते कश्मीर स्टेट नाल संबंध है, उहदे विच थोड़े कुछ उन्होंने अधिकार मिले हुए सीगे ते धारा 370 दे पार्लीमेंट चो पास होया उहदी नाल ही जिहड़ी है उहदी जम्मू कश्मीर नूं भारत नाल उस धारा दे अधीन जोड़िया गया सी। उस धारा दे अधीन कुछ चेंजेस तो कांग्रेस नहीं करती, 370 दिया थोड़ी थोड़ी डिल्यूट कांग्रेस कर रही थी बड़े समय तो, उन्होंने उन्होंने जोड़ा वजीरे आजम से प्राइम मिनिस्टर का अहुदा वो खत्म करके चीफ मिनिस्टर का बनाता, फिर उन्होंने अपनी हाई कोर्ट से सैपरेट सीगा सारा कुछ, उन्होंने उन्होंने जुडिशियल सिस्टम खत्म करके उन्हों भारत के जुडिशियल सिस्टम नाल जोड़ दिता। सो कांग्रेस बड़े स्लो प्रोसैस डिल्यूट करी जा रही थी तो जड़ियाँ चोणा भी हुई फिर शेख अब्दुल्ला वेले चोणा हुई उन्होंने उन्होंने बंद कर दिता, दूजा बंदा लिया क्योंकि सारिया दारिया सीटा शेख अब्दुल्ला जी जीत गए से उन्होंने कैच पाता। हूँ क्वेश्चन है कि भी जी बीजेपी सरकार सी उन्होंने को उन्होंने मैनीफेस्टो पिछली बारी भी 2014 2019 भी कि असी धारा 370 तो इस करके उन्होंने इस जिद्दा उन्होंने प्रॉमिस सीगा उन्होंने खत्म कर दिता तो जड़िया उन्होंने पार्लियामेंट राज्यसभा पार्लीमेंट उन्होंने बीजेपी तो अलावा कई पार्टियां ने वोटा पाती। सो राज्यसभा चो भी क्लीयर हो गया जिथे उन्होंने को इनिया वोटा नहीं सी उत्थे भी वाधू वोटा पै गई पार्लीमेंट भी पै गई। और जी सब तो इंपॉर्टेंट गल है जी सू नोटिस करनी चाहिए है कि डॉक्टर करण सिंह जिन्हां दे पिता जी महाराजा हरी सिंह जिस वेले सारा कुछ होया ते वो उत्थों दे राजा सीगे उन्होंने भी कांग्रसी होंदे होए इस धारा नूं खत्म करन दा वेलकम किया। हुण सवाल यह है भी वेलकम ये धारा तो हटाती पर यह धारा लागू तां हुंदी है जे उत्थों दी असैंबली इहनूं अप्रूव करे जो 370 दे कॉन्स्टिट्यूशन विच हैगा। हुण उत्थे असैंबली है नहीं पर क्योंकि हुण ये हो गया हुण असैंबली बननी भी नहीं, स्टेट दे भी दो हिस्से हो गए, एक हिस्सा बन गया यूटी प्योर यूटी बन गया जिहड़ा कि उन्होंने अंडर होएगा होम मिनिस्ट्री दे लेफ्टिनेंट गवर्नर लगेगा, दूसरा हिस्सा जिहड़ा वो फॉर द टाइमिंग यूटी रहेगा उहदा भी लेफ्टिनेंट गवर्नर जिहड़ा उहदा हैड होएगा। सो उहदे नाल जिहड़ियां स्टेट दियां पावर न वो अपने आप ही डिल्यूट हो गई, उन्हां दा स्टेटस भी जिहड़ा पहले नालों छोटा शांति दा स्टेटस दी मैं गल कर रहा हां, इहदे विच नहीं इह बैकग्राउंड है। हुण इस बैकग्राउंड विच जदों कर्फ्यू हटाया जाएगा, हुण तो शांति हैगी है कर्फ्यू लग्या लोग बाहर नहीं आ सकते कुछ नहीं, 25,000 फौज होर लाती कुछ इधरों उधरों करके फौज जिहड़ी है काफ़ी तो वो शांति का पता तां लगेगा कि जदों कर्फ्यू उतरेगा ठीक है कश्मीरी कश्मीर दे लोग जिहड़े ने किवें रिएक्ट करेंगे इस तो पहला कोई अंदाजा लाना क्यास करना जिहड़ा वो गलत होए। बहुत लंबी गल सुनी है तुहाडी इतिहास जानना भी जरूरी हैगा सीगा। हांडू साहब जम्मू कश्मीर हुण बदल जाऊगा बहुत ज़्यादा, विकास की छैबर लग जाएगी, भ्रष्टाचार मुक्त हो जाएगा, सब परिवारवाद खत्म हो जाएगा, जम्मू कश्मीर बदल जाएगा? बिल्कुल सहमत हो इस गल बिल्कुल क्यों बदलूगा क्योंकि ऐसा है कि ये
एक दो परिवार ही थे जिनके पास ये सारा पैसा आता था और पैसा वही खर्च करते थे। अगर आपको रिसेंटली भी आपने सुना होगा कि जो तीन बंगले, एक महबूबा मुफ्ती, एक उमर अब्दुल्ला और एक हमारे गुलाम नबी आज़ाद जी को दिए गए हैं, गुलाम नबी आज़ाद चूँकि वहाँ पर रहता नहीं है तो इस वजह से उसमें कोई वो रिनोवेशन नहीं हुई थी। बाकी दो बंगलों में 50-50 करोड़ का सरमाया लगाया गया था उसको बनाने के लिए। वो कहते हैं कि 5-स्टार होटल से नीचे नहीं है वो। ये कश्मीरी सहायक सभा बोल रही है या बीजेपी बोल रही है? हाँ, ये कश्मीरी सहायक सभा बोल रही है। मतलब कि जो वहाँ पे हुआ है, जो पैसा हुआ है आया है वो वहीं पे आया है। तो इसी मानते हो कि करप्शन हो रही थी बहुत ज्यादा? बिल्कुल हो रही। चलो एक छोटा ब्रेक लेना, ब्रेक तो वापस आऊंगा। बहुत सारे विचार जाने जरूरी है कि है कश्मीर लिए केंद्र का पैगाम की है का। जो एनएसए उत्थे जान वार बार जायजा लैन, तो जो उ गवर्नर मुलाकात हो, जो प्रधानमंत्री मोदी राष्ट्र नाम स्नेहा देन, तो उस तो बाद जो ईद की मुबारक देन, इन सारू चीज़ों समझ की असं कोशिश करें। ब्रेक तो वापस आके फिर सवाल पूछा कि कश्मीर लिए केंद्र का पैगाम है कि सवाल क्यों पूछ रहे? बड़ा सवाल असं पूछ रहे हैं, 370 के खात्मे तो बाद पीएम के पहले संबोधन में अमन का कड़ा सुनेहा? पुलर साहब, ਤੁਹਾਨੂੰ ਈਦ ਦਾ ਜ਼ਿਕਰ ਕਿਉਂ ਕਰਨਾ ਪੈ ਰਿਹਾ? ਦੇਖੋ, ਅਗਰ ਈਦ ਦਾ ਜ਼ਿਕਰ ਨਹੀਂ ਹੁੰਦਾ ਤੁਸੀਂ ਕਹਿੰਦੇ ਈਦ ਦਾ ਜ਼ਿਕਰ ਕਿਉਂ ਨਹੀਂ ਕੀਤਾ? ਪਹਿਲਾਂ ਤਾਂ ਸਵਾਲ ਇਹੀ ਹੈ ਜੇ ਈਦ ਦੀ ਫਿਕਰ ਹੁੰਦੀ ਤੁਸੀਂ ਇਹ ਫੈਸਲਾ ਨਾ ਕਰਦੇ, ਤੁਸੀਂ ਵੇਟ ਕਰਦੇ? ਅਸੀਂ ਤਾਂ ਈਦ ਦਾ ਇੱਕ ਤੋਹਫ਼ਾ ਦਿੱਤਾ ਉੱਥੋਂ ਦੇ ਲੋਕਾਂ ਨੂੰ, ਜਿਹੜੇ ਲੋਕ ਐਸੇ ਹੱਥਾਂ ਦੇ ਵਿੱਚ ਉਲਝੇ ਹੋਏ ਸੀਗੇ, ਐਸੇ ਕਤਲੇ ਦੇ ਵਿੱਚ ਉਲਝੇ ਹੋਏ ਸੀਗੇ, ਜਿਹੜਾ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਫਾਇਦਾ ਦੇਣ ਵਾਲਾ ਨਹੀਂ ਸੀਗਾ। ਕੁਛ ਪਰਿਵਾਰ ਜਿਹੜੇ, ਸਵਾਲ ਬੜਾ ਸਿੰਪਲ ਹੈ ਪੁਲਰ ਸਾਹਿਬ, ਸਵਾਲ ਬੜਾ ਸਿੰਪਲ ਹੈ। ਤੁਸੀਂ ਚਾਹੁੰਦੇ ਹੋ ਕਿ ਹਰ ਕਸ਼ਮੀਰੀ, ਹਰ ਮੁਸਲਿਮ ਭਾਈਚਾਰਾ ਹੈਗਾ ਈਦ ਮਨਾਵੇ? ਬਿਲਕੁਲ ਬਿਲਕੁਲ, ਅਸੀਂ ਇਹ ਚਾਹੁੰਦੇ ਕਿ ਹਰ ਮੋਦੀ ਸਾਹਿਬ ਨੇ ਗੱਲ ਕੀ ਹੈ, ਜਿਹੜੇ ਕਸ਼ਮੀਰ ਤੋਂ ਬਾਹਰ, ਜਿਹੜੇ ਕਸ਼ਮੀਰ ਤੋਂ ਬਾਹਰ ਨੇ ਅਤੇ ਈਦ 'ਤੇ ਘਰ ਆਉਣਾ ਚਾਹੁੰਦੇ, ਉਹਨਾਂ ਦੀ ਵੀ ਹਰ ਸੰਭਵ ਮਦਦ ਕੀਤੀ ਜਾ ਰਹੀ ਹੈ? ਬਿਲਕੁਲ, ਹਾਂ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਔਰ ਮੈਂ ਤੁਹਾਨੂੰ ਇੱਕ ਚੀਜ਼ ਦੱਸਣੀ ਚਾਹੁੰਦਾ, ਜਿਹੜੇ ਤੁਸੀਂ ਉੱਥੇ ਵੱਖਵਾਦੀ ਕਹਿ ਕੇ 70 ਜਣੇ ਚੱਕੇ ਆਗਰਾ ਜੇਲ੍ਹ 'ਚ ਭੇਜੇ, ਉਹਨਾਂ ਨੂੰ ਵੀ ਲੈ ਕੇ ਆਉਂਗੇ ਈਦ ਮਨਾਉਣ ਲਈ? ਤੁਸੀਂ ਉਹਨਾਂ 70 ਬੰਦਿਆਂ ਦੀ ਕਿਉਂ ਫਿਕਰ ਕਰ ਰਹੇ ਹੋ ਜਿਨ੍ਹਾਂ ਨੇ 70 ਸਾਲ ਤੋਂ? ਤੁਸੀਂ ਕਹਿ ਰਹੇ ਹੋ ਕਿ ਮੁਸਲਮਾਨਾਂ ਦੀ ਗੱਲ ਹੋ ਰਹੀ ਹੈ, ਕਸ਼ਮੀਰੀਆਂ ਦੀ ਗੱਲ ਹੋ ਰਹੀ ਹੈ, ਮੈਂ ਤਾਂ ਸਾਰੀ ਗੱਲ ਕਰ ਰਿਹਾ। ਜਿਨ੍ਹਾਂ ਨੇ 70 ਸਾਲ ਤੱਕ ਈਦ ਹੀ ਮਨਾਈ ਹੈ ਸਿਰਫ ਉੱਥੇ, ਹੋਰ ਕੀਤਾ ਹੀ ਕੁਛ ਨਹੀਂ, ਉਹਨਾਂ ਦੀ ਤੁਸੀਂ ਫਿਕਰ ਕਿਉਂ ਕਰ ਰਹੇ ਹੋ? ਜੇ ਈਦ ਨਹੀਂ ਵੀ ਮਨਾਉਣਗੇ ਤਾਂ ਕੋਈ ਫਰਕ ਨਹੀਂ ਪੈਂਦਾ, ਉੱਥੇ ਜੇਲ੍ਹ 'ਚ ਮਲਵਾਵਾਂਗੇ ਉਹਨਾਂ ਦੀ ਈਦ ਅਸੀਂ। ਲੇਕਿਨ ਉਹਨਾਂ ਦੀ ਫਿਕਰ ਕਰੋ, ਇਹ 2 ਲੱਖ ਲੋਕ ਈਦ ਮਨਾਉਣਗੇ ਹੁਣ, ਜਿਹੜੇ ਖੁਸ਼ੀ ਮਨਾਉਣਗੇ ਹੁਣ, ਆਜ਼ਾਦੀ ਦਾ ਜਿਹੜਾ ਸਾਹ ਲੈਣਗੇ ਹੁਣ, ਜਿਹੜਾ ਡਿਵੈਲਪਮੈਂਟ ਦਾ ਰਾਹ ਦੇਖਣਗੇ ਹੁਣ। ਮੈਂ ਤੁਹਾਨੂੰ ਇੱਕ ਚੀਜ਼ ਬੜੀ ਕਲੀਅਰ ਦੱਸਣੀ ਚਾਹੁੰਦਾ, ਮੇਰੀ ਕਸ਼ਮੀਰੀ ਸਟੂਡੈਂਟ ਜਿਹੜੇ ਨੇ ਉੱਥੋਂ, ਮੇਰੀ ਕਸ਼ਮੀਰੀ ਸਟੂਡੈਂਟ ਨਾਲ ਜਿਹੜੇ ਹਾਲਾਤ ਬਣ ਗਏ ਆ, ਕਰਫਿਊ ਹਟਾ ਦੋਗੇ? ਹੌਲੀ ਹੌਲੀ ਅੱਜ ਕਰਫਿਊ ਹਟਾਇਆ ਸੀਗਾ, ਅੱਜ ਉੱਥੇ ਨਮਾਜ਼ ਪੜ੍ਹੀ ਗਈ ਹੈ, ਲੋਕ ਗਏ ਨੇ ਉੱਥੇ, ਅੱਜ ਸ਼ਾਂਤੀ ਰਹੀ ਹੈ, ਕੋਈ ਇਹੋ ਜਿਹੀ ਹਰਕਤ ਨਹੀਂ ਹੋਈ ਜਿਹਦੇ ਨਾਲ ਕੋਈ ਪੱਥਰਬਾਜ਼ੀ ਸ਼ੁਰੂ ਹੁੰਦੀ ਸੀਗੀ, ਨਾਅਰੇਬਾਜ਼ੀ ਸ਼ੁਰੂ ਹੁੰਦੀ ਸੀਗੀ, ਉੱਥੇ ਪਾਕਿਸਤਾਨ ਦੇ ਝੰਡੇ ਚਲਾਏ ਜਾਂਦੇ ਸੀਗੇ, ਕੁਛ ਚੀਜ਼ ਨਹੀਂ ਹੋਈ। ਮੈਂ ਹੁਣ ਤੁਹਾਨੂੰ ਇੱਕ ਚੀਜ਼ ਦੱਸਣੀ ਚਾਹੁੰਦਾ ਹੈ ਕਿ ਮੇਰੀ ਕੱਲ੍ਹ ਹੀ ਜਿਹੜੇ ਕਸ਼ਮੀਰੀ ਇੱਥੇ ਚੰਡੀਗੜ੍ਹ ਯੂਨੀਵਰਸਿਟੀ, ਰੈਤ ਬਹਿਰਾ ਯੂਨੀਵਰਸਿਟੀ ਜਾਂ 3-4 ਹੋਰ ਯੂਨੀਵਰਸਿਟੀਜ਼ ਨੇ, ਉਹਨਾਂ 'ਚ ਜਿਹੜੇ ਪੜ੍ਹਦੇ ਨੇ, ਉਹਨਾਂ ਨਾਲ ਮੀਟਿੰਗ ਹੋਈ, ਉਹਨਾਂ ਨੇ ਕਿਹਾ ਕਿ ਸਾਨੂੰ 2015 ਤੋਂ ਬਾਅਦ ਇੱਥੇ ਆ ਕੇ ਪਤਾ ਲੱਗਾ ਵੀ ਹਿੰਦੁਸਤਾਨ ਦੇ ਵਿੱਚ ਵੀ ਕੁਛ ਅਲੱਗ ਚੀਜ਼ ਹੈ। ਸਾਨੂੰ ਤਾਂ ਅੱਜ ਤੱਕ ਉੱਥੇ ਸਮਝਣ ਨਹੀਂ ਦਿੱਤਾ ਵੀ ਹਾਂ ਵੀ ਹੋਰ ਵੀ ਕੁਛ ਹੁੰਦਾ, ਕੋਈ ਆਜ਼ਾਦੀ ਵੀ ਕੋਈ ਚੀਜ਼ ਹੁੰਦੀ ਹੈ, ਆਜ਼ਾਦੀ ਦੇ ਐਕਚੁਅਲੀ ਪੰਜਾਬ ਤੋਂ ਬਾਹਰਲੇ ਕਸ਼ਮੀਰੀ, ਉਹਨਾਂ ਨੂੰ ਵੀ ਕਦੇ ਗੱਲ ਕਰ ਲਿਆ ਕਰੋ। ਜਿਹੜੇ ਪੰਜਾਬ ਚ ਕਸ਼ਮੀਰੀ ਸਟੂਡੈਂਟ ਆ ਜਿਹਨਾਂ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਪੰਜਾਬ ਤੋਂ ਬਾਹਰ ਦੂਜੀਆਂ ਸਟੇਟਾਂ ਚ ਉਹਨਾਂ ਦਾ ਵੀ ਜ਼ਿਕਰ ਕਰ ਲਿਆ ਕਰੋ। 370 ਦੇ ਧਾਰਾ ਦੇ ਖਤਮ ਹੋਣ ਤੋਂ ਬਾਅਦ ਵਿੱਚ ਮੈਨੂੰ ਦੱਸੋ ਵੀ ਕਿਤੇ ਵੀ ਪੰਜਾਬ ਜਾਂ ਹਿੰਦੁਸਤਾਨ ਦੇ ਵਿੱਚ ਕਿਤੇ ਵੀ ਕੋਈ ਗੱਲ ਹੋਈ ਹੋਵੇ? ਪੰਜਾਬ ਤਾਂ ਹੋ ਨਹੀਂ ਸਕਦੀ, ਪੰਜਾਬ ਤਾਂ ਹੋ ਨਹੀਂ ਸਕਦੀ, ਹਿੰਦੁਸਤਾਨ ਚ ਕਿਤੇ ਹੋਰ ਤੋਂ ਵੀ ਕੋਈ ਗੱਲ ਹੋਈ ਹੋਵੇ? ਚਲੋ ਠੀਕ ਹੈ, ਉਹਨਾਂ ਨਾਲ ਵੀ ਗੱਲ ਕਰਿਆ ਕਰੋ ਜੇ ਬਾਕੀ ਜਾਂ ਕਸ਼ਮੀਰੀ ਬਾਜ਼ਾਰ। ਰਾਜੂ ਵਿਲੀਅਮ, ਤੁਹਾਡਾ ਤਜਰਬਾ ਕੀ ਕਹਿੰਦਾ ਹੈਗਾ? ਮੋਦੀ ਸਾਹਿਬ ਦਾ ਭਾਸ਼ਣ ਵੀ ਤੁਸੀਂ ਸੁਣ ਲਿਆ, 370 ਦੇ ਖਾਤਮਾ ਵੀ ਹੋ ਗਿਆ, ਤੁਸੀਂ ਉੱਥੇ ਪੱਤਰਕਾਰਤਾ ਵੀ ਕੀਤੀ। ਰਾਜੂ ਵਿਲੀਅਮ, 370 ਦਾ ਖਾਤਮੇ ਦੇ ਨਾਲ ਹੀ ਜੰਮੂ ਕਸ਼ਮੀਰ ਦਾ ਜਿਹੜਾ ਵਿਕਾਸ ਦੀ ਰਫ਼ਤਾਰ ਇੰਨੀ ਤੇਜ਼ ਫੜ ਲਵੇਗਾ ਕਿ ਬਸ ਪੁੱਛੇ ਨਾ? ਨਹੀਂ, ਪਹਿਲੀ ਗੱਲ ਤਾਂ ਇਹ ਹੈ, ਜਿਹੜਾ ਮੈਂ ਆਪਣੇ ਤਜਰਬੇ ਦੀ ਗੱਲ ਕਰ ਰਿਹਾ ਉਹਦੇ ਆਧਾਰ ਦੇ ਉੱਤੇ ਇੱਕਦਮ ਰਫ਼ਤਾਰ ਫੜ ਲਏਗਾ ਇਹ ਗੱਲ ਤਾਂ ਨਹੀਂ ਹੋਣ ਵਾਲੀ ਹੈਗੀ, ਠੀਕ ਹੈ ਜੀ? ਕਿਉਂਕਿ ਤੁਸੀਂ 70 ਸਾਲਾਂ ਦਾ ਇਤਿਹਾਸ ਹੈ ਜਿਹੜਾ ਉਹਨੂੰ ਪਲਟਾਇਆ ਹੈਗਾ, ਅਤੇ ਤੁਹਾਨੂੰ ਉਹਨੂੰ ਜਿਸ ਦਿਸ਼ਾ ਦੇ ਵਿੱਚ ਮੋਦੀ ਸਰਕਾਰ ਚਾਹੁੰਦੀ ਹੈ ਇਹਨੂੰ ਲਿਜਾਣਾ, ਤਾਂ ਉਹਦੇ ਲਈ ਵੀ ਵਕਤ ਲੱਗੇਗਾ, ਓਵਰਨਾਈਟ ਨਹੀਂ। ਇਹ ਗੱਲ ਉਹਨਾਂ ਨੇ ਇਹਦੇ 'ਚ ਵੀ ਇਸ਼ਾਰਾ ਕੀਤਾ ਹੈਗਾ ਆਪਣੀ ਇਸ ਤਕਰੀਰ ਦੇ ਵਿੱਚ, ਠੀਕ ਹੈ ਜੀ? ਅੱਛਾ, ਦੂਸਰੀ ਗੱਲ ਇਹ ਵੀ ਥੋੜ੍ਹੀ ਜਿਹਾ ਮੈਂ ਇਹਦੇ ਤੁਸੀਂ ਉਹ ਬਕਰੀਦ ਵਾਲਾ ਕਿਹਾ ਕਿ ਜੀ ਉਹਨਾਂ ਨੂੰ ਉਹ ਕਰ ਦਿੱਤਾ ਹੈਗਾ, ਕਰਫਿਊ ਲੱਗਿਆ ਹੋਇਆ, ਇੱਥੇ ਮੈਂ ਗੱਲ ਕਹਾਂ ਕਿ ਇਕੱਲੀ ਬਕਰੀਦ ਨਹੀਂ, ਹਿੰਦੂਆਂ ਦੇ ਲਈ, ਹਿੰਦੂ ਭਾਈਚਾਰੇ ਵਾਸਤੇ ਜਿਹੜੀ ਸਭ ਤੋਂ ਜ਼ਿਆਦਾ ਅਹਿਮੀਅਤ ਰੱਖਦੀ ਹੈ ਉਹਨਾਂ ਦੀ ਧਾਰਮਿਕ ਆਸਥਾ, ਅਮਰਨਾਥ ਯਾਤਰਾ ਵੀ ਵਿੱਚੇ ਰੋਕੀ ਗਈ ਹੈ, ਠੀਕ ਹੈ? ਤਾਂ ਮੇਰਾ ਖਿਆਲ ਹੈ ਵੀ ਇਹ ਲੈਵਲ ਪਲੇਇੰਗ ਫੀਲਡ ਹੈਗਾ। ਅਤੇ ਦੂਜੀ ਗੱਲ ਹੈਗੀ ਕਿ ਜਿਹੜੀ ਬਕਰੀਦ ਹੈ ਜਾਂ ਈਦ ਹੈ, ਖੁਸ਼ੀ ਮਨਾਉਣੀ ਹੈਗੀ ਹੈ, ਖੁਸ਼ੀ ਤਾਂ ਉਹੀ ਈਦ ਉਹਦੀ ਹੈਗੀ ਹੈ ਜਿਹਦੀ ਜੇਬ 'ਚ ਪੈਸੇ ਹੈ। ਮੇਰਾ ਤਜਰਬਾ ਇਹ ਹੈ ਵੀ ਮਜੋਰਟੀ ਜਿਹੜੀ ਹੈਗੀ ਹੈ ਪਾਪੂਲੇਸ਼ਨ ਕਸ਼ਮੀਰੀ,
मैं तुहानू डोडा जिले की गल दसदा कि उत्थे बकरीद दे उत्ते जिहड़े बकरे कुरबानी वाले सीगे जां गोश्त दा रेट सीगा होर चीज़ां दा रेट इन्ना ज़्यादा चढ़ा दिता क्योंकि लोगों ने खरीदना और बकायदा डिस्ट्रिक्ट एडमिनिस्ट्रेशन वालों वो रेट तय होंदे ने तो वह जिहड़े वेचण वाले है वह भी मुसलमान भाईचारे के है तो खरीदने वाले मुसलमान भाईचारे के तो ये प्योर इकोनॉमिक्स हैगी है ठीक है जी। तो दूजी गल जी आह की हैगी है कि भाई एकदम रफ्तार फड़ेगा तो एकदम नहीं पर उस दिशा वाल जरूर मैं ये लग रहा है कि जी इन दी प्रधानमंत्री स्पीच है मैं पहली बारी महसूस होया कि बड़ी बादलील उन्होंने जी स्पीच की सुर जी हैगी है वह भी एक मजे एक प्रधानमंत्री के रुतबे के अनुसार सी और जो उन्होंने कहा है संबोधन सियासत कि नहीं नजर आई मैनू उहदे च कोई सियासत नज़र नहीं आई और जो उन्हां दी अदायगी सीगी और जो गल कह रहे सीगे मेरा ख्याल है कि बई इहदे च सियासत उन्हां नूं फायदा तां हो सकदा है लेकिन मौजूदा घड़ी दे विच वेखण वाली इह गल हैगी है कि बई फायदे एक पार्टी नूं फायदे नालों कश्मीरियां नूं पूरियां नूं और पूरे हिंदुस्तान नूं की फायदा हैगा मेरे वास्ते विचारन दी इह गल है। ठीक है हांडू साहब सवाल यह हैगा कैप्टन अमरिंदर सिंह ने मैं पहला भी उन्होंने स्टेटमेंट का जिक्र किया इस सारे नूं गैर संवैधानिक दसते पे है तरीका गलत सीगा है धारा 370 हटाउण दा नहीं सर गलत कोई तरीका नहीं था क्योंकि ये एक टेम्परेरी प्रोविजन था इसको पता नहीं हवा दे दे के इतना बनाया था कि मैं एज अ कश्मीरी आज तक भी नहीं समझ पाया था मैंने भी सोचा शायद ये उल्टा पुलट करना है कुछ हिंदुस्तान का नक्शा बदल जाएगा जब धारा 370 ये तो एक दिन में सारा काम हो गया ये टेम्परेरी प्रोविजन था जिस प्रोविजन को हटाना था खत्म बात है। अगर आपने भी पढ़ा होगा उसमें लिखा है विद द कंकरेंस ऑफ द जेएंडके गवर्नमेंट उसमें कहीं नहीं लेजिस्लेचर का लिखा हुआ है जो मैंने भी वो पढ़ा सफा तो उसमें यही लिखा था विद द कंकरेंस ऑफ द जेएंडके गवर्नमेंट द प्रोविजन विल बी तो वो जेएंडके गवर्नमेंट थी नहीं वहाँ पे जो शासन है जो गवर्नर का शासन है उसने कर दिया रिकमेंड खत्म बात हो गई एक दिन में ये सारा काम हो गया पता नहीं इसमें हवा क्यों बनी थी। कर्फ्यू तो बाद भी तारा 144 हटाने तो बाद भी उते हालात आम वांग रहेंगे शांति रहेगी बिल्कुल रहेगी बिल्कुल सर 100% शांति रहेगी। और दूसरा एक मिनट में आपका लूंगा जो बुलर साहब को आपने कहा कि पंजाब के बाहर भी देखो मुसलमानों का आप अगर सारे भारतवर्ष में देखोगे तो जो दुकानें पड़ी हुई हैं कलकत्ता में कोविलम बीच पे बॉम्बे में मेड्रास में वो किन की पड़ी हुई है दिल्ली में सारी जगह कहां पे ये कंफर्टेबल नहीं है मुझे एक चीज बताओ। उन्होंने कश्मीरी विद्यार्थियों की गल की थी हांडू साहब शायद तुसी भुल जाने हो एक मिनट कोई सुनता लो हांडू साहब ठीक है शायद तुसी भुल जाने हो जो कश्मीरी विद्यार्थियों को कुटिया गया सीगा बीजेपी शासित प्रदेशों दे विच वो हर किसी जगह वो याद ना रखते फिर पूरी गल करया करो वो तुसी वही गल हर किसी फिर आप कोई साहब पास हो रहे हो उन्होंने कश्मीरी स्टूडेंट सी गल की थी फिर आप 5 लाख कश्मीरी पंडितों की बात करो हां कश्मीरी एक मिनट उस वक्त क्यों नहीं दर्द हुआ कश्मीरी पंडित जिक्र किया कश्मीरी पंडित कहीं नहीं हुआ कहीं नहीं अगर आप आज के बाद में करो कि उनको कुटा गया तो हमारे कुटने की बात करो हांडू साहब 1500 लोग हमारे सुन लो सवाल आपने कभी देखा है आरे पे चीरा है किसी औरत को उसको चीर दिया गया हांडू साहब वही सवाल करना रहे जो कश्मीरी पंडितों नाल होया जो कश्मीरी पंडितों नाल होया हुण की कश्मीरी पंडित उसे दोबारा बस सकन गे बसेंगे बिकॉज हम तो मूल निवासी हैं हम इनके पूर्वज हैं तो जाओगे वापस आप पड़दादा इसके फारूक अब्दुल्ला के पड़दादा का नाम निकालो उसमें निकलेगा समसरचंद कोल होगा तुसी जाओगे वापस हांडू साहब हां जी क्यों नहीं जाएंगे ठीक है वो हम मूल निवासी है ठीक है चंचल एबोरिजिनल्स आप चंचल सिंह जी हुन डिबेट थोड़ी जी मुड़ गई है कश्मीरी पंडितों ते आ गई है जो कश्मीरी पंडितों जिक्र हुंदा पुल्लर साहब इस तो पहले डिबेट दे विच कश्मीरी पंडितों दी गल करदे कहिंदे कश्मीरी पंडितों तुसी जिक्र तक नहीं करते इह कश्मीरी पंडितों नूं उत्थे वापस वसाउण दे लई सब कुछ कीता जां विकास लई कीता मेरा इस सवाल देखो इस लई तां नहीं कश्मीरी पंडित ते बड़ी एक छोटा जहा हिस्सा है वड्डी प्रॉब्लम का उत्थे उन्होंने जान माल का खतरा सी उत्थों कश्मीरी पंडित रिफ्यूजी बन के देश के वक् वक् हिस्सों च आ गए जिते सरकार ने पूरी मदद करके उन्होंने नौकरियां भी दित्तियां स्कॉलरशिप भी दिते उन्होंने रिफ्यूजी एड भी दी तो उन्होंने एस्टैबलिश भी किया बड़ी बड़ी रुतबिया गए यूनिवर्सिटिया तो जिहड़ी रिफ्यूजी की प्रॉब्लम है ये बड़ी छोटी प्रॉब्लम है वड्डी प्रॉब्लम हैगी है कश्मीर की जिहड़ी उस हिस्से ने पाकिस्तान नाल जाना है कि इंडिया नाल जाना है तो इहदी बड़ी देर की अंदर डिस्टर्बेंस हैगी है लंबी उस डिस्टर्बेंस का की हाल होंदा मेरे लिए कश्मीरियां दा जिहड़ा जाके वसा दिओ तुसीं 10,000 कश्मीरियां लई तो एड्डा वड्डा मुल्क है इन्नी उहदे कोल
बजट है उत्थे 20-25,000, 30,000, 40,000, 50,000 कश्मीरियां नू मकान बना के वसाना कोई बड़ा इशू नहीं हैगा। इनू असी बहुता उछाल रहे हैं। इशू हैगा कि तुसी ये है कि हुण 370 धारा खत्म कीती तो 53 भी कर दीती उत्थे हुण तुसी बाहरले बंदे नौकरियां भी लै सकदे हैं, बाहरले बंदे प्रॉपर्टी भी खरीद सकदे हैं, तो इशू अमरज होने। मैं नहीं लै सकता आसाम च प्रॉपर्टी, मैं नहीं लै सकता हिमाचल च प्रॉपर्टी, मैं सिर्फ 200 गज घर बनाने लिए लै रखा। उत्थे तुसी लोगों को कहोगे घर बना लो। हुण वो एडे वड्डे एरिए उधर साडा इंटरनेशनल बॉर्डर लगता है, जिधरों के कुछ ना कुछ प्रॉब्लम रहिंदी है। ट्रेंड बंदे आते हैं, चाहे सिविलियन है जहादी आते हैं, आके बंदे मार जाते हैं। साढ़े फौजी किन्ने मारते, उरी च मारते, उस तो बाद पुलवामा ते किन्ने ही होर होए, पठानकोट, अनगिनत हुई चीज़ा। हुण क्वेश्चन है कि जदों करफ्यू वगैरह उठ जाएंगे ते की ए सारा कुछ बंद होएगा कि नहीं होएगा? इशू तानू डाउट है? नहीं, मैं पूरा डाउट है कि कश्मीर में शांति स्थापित नहीं हो सकती इन हालातों के बीच। जे कर्फ्यू लगा रहेगा, कर्फ्यू तो हटाने तो बाद भी शांति स्थापित नहीं होगी, तानू डाउट है की रिएक्शन है? क्योंकि देखो उन्होंने पहली बारी महबूबा मुफ्ती नू जेल च बंद किया, उमर अब्दुल्ले नू पहली बारी किया, उन्होंने कभी उन्होंने जेल च नहीं किया, कभी हाउस अरेस्ट नहीं किया। सो सानू उत्थों दी केंद्र दा जेड़ा वरी है ना, उन्हूं इदे चो पता लगती है भी मुफ्ती नूं भी अरेस्ट कर लो, उन्हूं भी कर लो, जेल भेज दो। इदे इदे विचो सानूं कुछ पढ़ना चाहिए। ठीक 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 है, ठीक है। एक छोटा ब्रेक लवांगे, ब्रेक तो वापस आवांगे। सवाल यह पूछा जाएगा कि केंद्र सरकार के एक्शन से किस तरह रिएक्शन जरूरी हैगा? जो करफ्यू हटेगा रिएक्शन उदों ही पता लगना है, जिवें इत्थे पैनलिस्ट कह रहे हैं उसनूं समझना जरूरी है। बिटवीन द लाइनस सानूं देखना पवेगा कि लाइनस के इधर तो उधर की हलचल हो रही है, तो की होगी 15 अगस्त नेड़े आ रही है, तो जदों इहोजा फैसला किया हो फिर उदों सोचना पवेगा। सुरक्षा के नाते कितने कोई वड्डा फैसला इहोजा तो नहीं ले लिया जिहड़ा सुरक्षा के लिए घातक साबित हो सकता है, जां सब कुछ सोच विचार के किया गया? ब्रेक तो वापस आ रहे ये सवाल पूछा जरूर। सवाल एक पूछ रहे हैं, धारा 370 के खात्मे तो बाद PM के पहले संबोधन में अमन का किहड़ा सुनेहा? इस सवाल पर असं बहस कर रहे हैं। ये सब के विचाले जो भारतीय विदेश मंत्रालय कह रहा है वह सुनना भी लाजमी है। There is a feeling that Pakistan is nervous. They feel that the development activities and overall welfare of the people of Jammu and Kashmir will nullify their justification for cross-border terrorism. They will not be able to incite separatist activities. They will not be able to support. Lagatar baatcheet kar rahe hain. हमारे डिप्लोमेटिक चैनल्स ओपन हैं, तो ये मैं जो आपका कहना है कि बंद हो गया है ये मैं नहीं मानूंगा, और अगर इस पर कोई डेवलपमेंट होती है इस पर आगे तो हम आपको बताते रहेंगे। लेकिन मैं इतना कहना चाहूंगा कि इस मामले पे जैसा मैंने पहले भी कहा था कि मैं इस फोरम के जरिए नहीं जाऊंगा, जो भी इस मामले में हमारी बातचीत होगी, जो हमारे इस मामले में डिस्कशन होगा वो डिप्लोमेटिक चैनल्स के थ्रू ही होगा और इस प्लेटफॉर्म के थ्रू नहीं होगा। यही मैं बोल रहा हूं कि जो स्ट्रैटेजी होगा वो ऐसे पब्लिकली शेयर नहीं करते हैं, लेकिन इतना आप जान के रखिए कि जो हमारी स्ट्रैटेजी होगी बहुत ही मजबूत होगी, और मुझे नहीं लगता कि पाकिस्तान के पास ऐसा कोई ग्राउंड है जिसके तहत वो जो हमारा आंतरिक मामला है, जो हमारा सॉवरन राइट है, उस मामले को वहां पर वो उठा सके। तो जैसे होगा, और ये स्पेकुलेटिव है, देखते हैं किस ढंग से आता है और क्या करते हैं वो। यहो जे हालात में बड़े सोच समय के बयान देने पड़ते हैं। राजू विलियम जी, भारतीय विदेश मंत्रालय बुलारे कह रहे हैं कि पाकिस्तान नर्वस है, नर्वसनैस के पाकिस्तान ने एडे वे फैसले कर ले, योजी उम्मीद सी? नर्वसनैस तो मैनू लगता कि बहुत इन्होंने सॉफ्ट जोड़ा है वो शब्द वरत्या है। मैं तो कहूँगा पाकिस्तान का रिएक्शन है ये तो मतलब जो पागलपन की हद तक जो रिएक्शन है। तुम देखो हमने गल जी आप कर रहे थे इस तो पहला कि जी करफ्यू हटूगा की गरंटी है कि उत्थे शांति होगी, कश्मीरी लोग जोड़े है वह किमें रिएक्ट करे? मेरी नज़र दे विच यह है कि जिवें चंचल मनोहर जी ने भी इस वल ध्यान दवाया है, प्रधानमंत्री ने भी किया है, सब तो पहला कि इस नू स्क्रैप करन दे नाल अलगाववाद, सैपरेटिज़म, अतवाद, टैररिज़म, परिवारवाद, डोमैसटिक जिहड़ी पॉलिटिक्स हैगी है, करप्शन जी है नोटबंदी देखो ना रिएक्शन देखो कुछ गल्लां इन्हां चों नोटबंदी वेले भी गिनाईआं गईआं सी।
ਵੀ ਨੋਟਬੰਦੀ ਨਾਲ ਪੱਥਰਬਾਜ਼ਾਂ ਤੇ ਰੋਕ ਲੱਗ ਜੂਗੀ, ਦਹਿਸ਼ਤਗਰਦੀ ਖਤਮ ਹੋਊਗੀ, ਉਹਦਾ ਕੀ ਬਣਿਆ? ਨਹੀਂ, ਜਿਹੜਾ ਨੋਟਬੰਦੀ ਹੈ ਉਹਨੂੰ ਆਪਾਂ ਇਹਦੇ ਨਾਲ ਇਕੁਏਟ ਨਹੀਂ ਕਰ ਸਕਦੇ ਹੈਗੇ। ਕਿਉਂ ਰਾਜੂ ਵੀ ਉਦੋਂ ਵੀ ਇਹੋ ਜਿਹੇ ਦਾਅਵੇ ਕੀਤੇ ਗਏ ਸੀ, ਕਿਉਂ ਨਾ ਸਵਾਲ ਕੀਤਾ ਜਾਵੇ? ਇਹ ਉਦੋਂ ਵੀ 8 ਤਰੀਕ ਸੀ, 8 ਨਵੰਬਰ ਸੀ, 8 ਅਗਸਤ ਸੀ। ਮੈਂ ਇਹ ਕਹਿ ਰਿਹਾ ਹਾਂ ਕਿ ਵੀ ਜਿਹੜਾ ਨੋਟਬੰਦੀ ਹੈ ਨਾ, ਉਹ ਇੱਕ ਇਕਨੋਮਿਕ ਜਿਹੜਾ ਇਸ਼ੂ ਹੈਗਾ, ਇਹ ਇੱਕ ਪੋਲੀਟੀਕਲ ਇਸ਼ੂ ਹੈ, ਔਰ ਜਿਹਦੀ ਜਿਹੜਾ ਹੈ ਕ੍ਰੋਸ ਬਾਰਡਰ ਜਿਹੜਾ ਹੈ ਇੰਟਰਨੈਸ਼ਨਲ ਰੈਮੀਫਿਕੇਸ਼ਨ। ਇਸ ਪੋਲੀਟੀਕਲ ਇਸ਼ੂ ਦੀ ਤੁਹਾਨੂੰ ਗਰੰਟੀ ਹੈ? ਨਹੀਂ, ਮੇਰੀ ਗੱਲ ਸੁਣੋ, ਇਸ਼ੂ ਤੁਹਾਨੂੰ ਗਰੰਟੀ ਹੈ, ਵੱਖ-ਵੱਖ ਖਤਮ ਹੋ ਜਾਊਗਾ, ਪੈਸਾ ਸਰ ਖਤਮ ਹੋ ਜਾਊਗਾ, ਤੁਸੀਂ ਗਰੰਟੀ ਲੈਣੀ ਪਈ। ਗੱਲ ਇਹ ਹੈ ਕਿ ਅਸੀਂ ਜਦੋਂ ਕੋਈ ਵੀ ਸਟੈਪ ਲੈਂਦੇ ਹਾਂ ਨਾ, ਅਸੀਂ ਤਾਂ ਇਸ ਕਰਕੇ ਲੈਂਦੇ ਨਾ ਵੀ ਇਹਦਾ ਜਿਹੜਾ ਦੂਰਗਾਮੀ ਨਤੀਜਾ ਨਿਕਲੂਗਾ, ਠੀਕ ਹੈ ਨਾ, ਔਰ ਸਾਨੂੰ ਉਸ ਤੇ ਉਮੀਦ ਰੱਖਣੀ ਚਾਹੀਦੀ ਹੈ। ਮੈਂ ਜਿਹੜੀ ਹੁਣ ਮੁੱਦੇ ਦੀ ਗੱਲ ਕਰ ਰਿਹਾ ਹਾਂ, ਉਹ ਕਰ ਰਿਹਾ ਕਿੰਨੇ ਸਾਲ ਲੈ ਕੇ ਚੱਲੀਏ, ਕਿੰਨੇ ਸਾਲ ਲੈ ਕੇ ਚੱਲੀਏ? ਮੈਂ ਥੋੜਾ ਜਿਹਾ ਇਹਦੀ ਕੋਈ ਟਾਈਮ ਲਿਮਿਟ ਨਹੀਂ ਹੈਗੀ, 10 ਸਾਲ, 15 ਸਾਲ, 20 ਸਾਲ, ਨਹੀਂ ਇਹਦੀ ਟਾਈਮ ਲਿਮਿਟ ਨਹੀਂ ਹੈਗੀ। ਹਾਂ, ਇਹ ਮੈਂ ਕਹਿ ਸਕਦਾ ਹਾਂ ਕਿ ਬਈ ਜਿਸ ਤਰੀਕੇ ਦਾ ਵਿਸ਼ਵਾਸ ਪ੍ਰਧਾਨ ਮੰਤਰੀ ਨੇ ਆਪਣੀ ਸਪੀਚ ਦੇ ਵਿੱਚ ਦਵਾਇਆ ਕਿ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ, ਜੇ ਉਹਨੂੰ ਪੂਰੀ ਆਪਣੀ ਇਮਾਨਦਾਰੀ ਦੇ ਨਾਲ ਉਹ ਕਰਦੇ ਆ ਤਾਂ ਬਹੁਤ ਜ਼ਿਆਦਾ ਸਮਾਂ ਨਹੀਂ ਹੈਗਾ। ਮੈਂ ਉਹਦੀ ਵਜ੍ਹਾ ਦੱਸਦਾ ਤੁਹਾਨੂੰ, ਉਹਦੀ ਵਜ੍ਹਾ ਦੱਸ ਦਿੰਦਾ, ਉਹਦੀ ਵਜ੍ਹਾ ਹੈ, ਉਹਦੀ ਵਜ੍ਹਾ ਇਹ ਹੈ ਵੀ ਇੱਕ ਆਮ ਕਸ਼ਮੀਰੀ ਜਿਹੜਾ, ਜਦੋਂ ਮੈਂ ਉੱਥੇ ਸੀਗਾ, ਆਮ ਕਸ਼ਮੀਰੀ ਕਰਫਿਊ ਲੱਗਦਾ, ਹੋਰ ਕਰਦਾ, ਇਹ ਕਰਦਾ, ਤਾਂ ਉਹ ਜਿੰਨਾ ਕੁ ਸਰਕਾਰ ਨੂੰ ਦੋਸ਼ੀ ਠਹਿਰਾਉਂਦਾ, ਉਨਾ ਕੁ ਉਹ ਜਿਹੜੇ ਅੱਤਵਾਦੀ ਜਿਹੜੇ ਹੈਗੇ ਹੈ, ਜਿਹੜੇ ਅਲਗਾਵਵਾਦੀ ਹੈਗੇ ਹੈ, ਉਹਨਾਂ ਨੂੰ ਵੀ ਹੈ, ਉਹ ਵਿਚਾਰੇ ਪਿਸੇ ਹੋਏ ਨੇ। ਆਮ ਮੈਂ ਕਸ਼ਮੀਰੀ ਦੀ ਗੱਲ ਕਰ ਰਿਹਾ ਕਿ ਅਸੀਂ ਤਾਂ ਭਾਈ ਰੋਜ਼ ਰੋਟੀ ਕਮਾਉਣੀ ਆਪਣੀ, ਔਰ ਉੱਥੇ ਜਿਹੜਾ ਹੈਗਾ, ਮੈਂ ਤੁਹਾਨੂੰ ਦੱਸਦਾ ਕਿ ਟੂਰਿਜ਼ਮ ਜਿਹੜਾ ਮੇਨ ਸਟੇ ਜਿਹੜਾ ਇਕੋਨਮੀ ਦਾ, ਉਹ ਟੂਰਿਜ਼ਮ ਹੈਗਾ। ਜਦੋਂ ਵੀ ਉੱਥੇ ਮਤਲਬ ਇਸ ਕਿਸਮ ਦੇ ਹਾਲਾਤ ਬਣਨਗੇ ਤਾਂ ਟੂਰਿਜ਼ਮ ਸਭ ਤੋਂ ਪਹਿਲਾਂ ਡਾਇਰੈਕਟਲੀ ਹਿੱਟ ਹੁੰਦਾ ਹੈਗਾ। ਡਾਇਰੈਕਟਲੀ ਹਿੱਟ ਹੋਣ ਦਾ ਮਤਲਬ ਹੈ ਕਿ ਇੱਕ ਆਮ ਬੰਦਾ ਜਿਹੜਾ, ਆਮ ਕਸ਼ਮੀਰੀ ਜਿਹੜਾ ਹੈਗਾ, ਜਿਹਦੀ ਰੋਜ਼ੀ ਰੋਟੀ ਟੂਰਿਜ਼ਮ ਦੇ ਨਾਲ ਜੁੜੀ ਹੋਈ ਹੈ, ਮਜੋਰਿਟੀ ਦੀ, ਠੀਕ ਹੈ ਜੀ, ਤਾਂ ਉਹ ਸਭ ਤੋਂ ਜ਼ਿਆਦਾ ਪੀੜਿਤ ਹੈਗਾ। ਠੀਕ ਹੈ, ਹੁਣ ਮੈਂ ਜਿਹੜੀ ਗੱਲ ਉੱਥੇ ਮੈਂ ਬਾਅਦ 'ਚ ਆਉਂਦਾ, ਮੈਂ ਆਹ ਜਿਹੜੀ ਗੱਲ ਇੰਪੋਰਟੈਂਟ ਜਿਹੜੀ ਇਹਨਾਂ ਨੇ ਕਹੀ ਹੈ ਕਿ ਇਹ ਜਿਹੜਾ ਮਸਲਾ ਹੈ ਧਾਰਾ 370 ਜਿਹੜੀ ਹੈ, ਇਹ ਹਟਾਉਣ ਪਿੱਛੇ, 35 ਹਟਾਉਣ ਦੇ ਪਿੱਛੇ, ਕਿ ਰਿਐਕਟ ਕਿੰਨੇ ਕੀਤਾ, ਸਭ ਤੋਂ ਜ਼ਿਆਦਾ ਦਰਦ ਕਿਹਨੂੰ ਸਭ ਤੋਂ ਜ਼ਿਆਦਾ ਹੋਇਆ ਹੈਗਾ। ਮੁੱਦਾ ਜਿਹੜਾ ਮੇਨ ਹੈਗਾ ਨਾ ਇਹਦੇ 'ਚ ਸਭ ਤੋਂ ਪਹਿਲੀ ਗੱਲ ਤਾਂ ਹੈਗੀ ਹੈ, ਜਿਹੜਾ ਕ੍ਰੋਸ ਬਾਰਡਰ ਟੈਰਰਿਜ਼ਮ ਹੈ, ਸਾਡੀ ਸੋਵਰੈਨਿਟੀ 'ਤੇ ਹਮਲਾ ਹੈ, ਔਰ ਇਨਸਰਜੈਂਸੀ ਜਿਹੜੀ ਹੈਗੀ ਹੈ, ਤੁਸੀਂ 900,000 ਫੌਜ ਭੇਜੀ ਉੱਥੇ, ਉਹ ਕਾਹਦੇ ਵਾਸਤੇ ਭੇਜੀ ਹੈਗੀ ਹੈ? ਲੇਕਿਨ ਜਦੋਂ ਇਹ ਦੇਖਿਆ ਗਿਆ ਕਿ ਬਈ ਇਹ, ਉਹਨਾਂ ਨੇ ਬਾਰ ਬਾਰ ਕਿਹਾ ਕਿ ਇਹ ਬੜਾ ਸੋਚ ਸਮਝ ਕੇ ਲਿਆ ਗਿਆ ਫੈਸਲਾ, ਉਹਨਾਂ ਨੇ ਆਪਣਾ ਹੋਮਵਰਕ ਕੀਤਾ ਹੋਊਗਾ, ਸਰਕਾਰ ਹੈ ਹਿੰਦੁਸਤਾਨ ਦੀ, ਉਹ ਕੋਈ ਆਮ ਬੰਦਾ ਨਹੀਂ ਹੈਗਾ ਗਾ, ਠੀਕ ਹੈ ਜੀ, ਕਿ ਇੱਕ ਇੰਡੀਵਿਜੁਅਲ ਨੇ ਫੈਸਲਾ ਲੈ ਲਿਆ। ਤੁਸੀਂ ਪਾਕਿਸਤਾਨ ਦਾ ਰਿਐਕਸ਼ਨ ਦੇਖੋ, ਉਹਨਾਂ ਦਾ ਰੇਲਵੇ ਮਿਨਿਸਟਰ ਇਹ ਕਹਿ ਰਿਹਾ ਮੇਰੇ ਜਿਉਂਦੇ ਜੀ ਸਮਝੌਤਾ ਐਕਸਪ੍ਰੈਸ ਨਹੀਂ ਚੱਲੇਗੀ, ਹਮੇਸ਼ਾ ਮੈਂ ਚੱਲੇ ਬੰਦ। ਪਾਕਿਸਤਾਨ ਨੇ ਉਹਦਾ ਆਪਣਾ 2 ਦਿਨਾਂ ਦਾ ਸਪੈਸ਼ਲ ਸੈਸ਼ਨ ਪਾਰਲੀਮੈਂਟ ਦਾ ਬੁਲਾਇਆ ਹੈਗਾ, ਜਿੰਨੇ ਵੀ ਪਾਕਿਸਤਾਨ ਦੇ ਲੋਕ ਹੈਗੇ, ਲੀਡਰ ਹੈਗੇ ਨੇ, ਉਹ ਸਾਰੇ ਇਸ ਗੱਲ ਨੂੰ ਰੋ ਰਹੇ ਨੇ ਕਿ ਸਾਡਾ ਕਸ਼ਮੀਰੀ ਆਵਾਮ ਜਿਹੜਾ ਹੈਗਾ, ਇਹਨੂੰ ਸਾਡੇ ਕਾਇਦੇ ਆਜ਼ਮ ਨੇ ਕਿਹਾ ਸੀ ਇਹ ਸਾਡੀ ਸ਼ਾਹਰਗ ਹੈ, ਹਿੰਦੁਸਤਾਨ ਨੇ 370 ਧਾਰਾ ਜਿਹੜੀ ਹੈ ਉਹ ਵਿਦਡਰਾਅ ਕਰਕੇ ਆ 35 ਕਰਕੇ ਸਾਡੀ ਸ਼ਾਹਰਗ ਦੇ ਉੱਤੇ ਹੱਥ ਰੱਖ ਦਿੱਤਾ। ਹੁਣ ਸਵਾਲ ਦੇਖਣ ਵਾਲਾ ਵੀ ਜੇ ਉਹਨਾਂ ਨੂੰ ਇੰਨਾ ਦਰਦ ਹੋ ਰਿਹਾ ਤਾਂ ਉਹਨਾਂ ਦਾ ਇੰਟਰਸਟ ਕੀ ਹੈ, ਮੁਫਾਦ ਕੀ ਹੈਗਾ ਕਸ਼ਮੀਰ ਦੇ ਵਿੱਚ, ਕੀ ਪ੍ਰੋਬਲਮ ਹੋ ਰਹੀ ਉਹਨਾਂ ਨੂੰ? ਤਾਂ ਪ੍ਰੋਬਲਮ ਇਹੀ ਹੈਗੀ ਹੈ ਕਿ ਜਿਹੜਾ, ਦੇਖੋ ਸਭ ਤੋਂ ਪਹਿਲੀ ਗੱਲ ਉਹਨਾਂ ਦਾ ਇੱਕੋ ਇੱਕ, ਉਹ ਕਹਿੰਦੇ ਆ ਕਿ ਅਸੀਂ ਹੋਰ ਤਾਂ ਕੁਛ ਕਰ ਨਹੀਂ ਸਕਦੇ ਕਿਉਂਕਿ ਸਾਡਾ ਇੰਟਰਨਲ ਮਾਮਲਾ ਹੈਗਾ, ਹੋਰ ਤਾਂ ਡਾਇਰੈਕਟਲੀ ਤਾਂ ਉਹ ਕਰ ਨਹੀਂ ਸਕਦੇ। ਉਹ ਕੀ ਕਰ ਰਹੇ ਹੈਗੇ ਨੇ? ਉਹ ਕਹਿੰਦੇ ਦੁਹਾਈ ਇਸ ਗੱਲ ਦੀ ਦੇ ਰਹੇ ਨੇ ਕਿ ਹਮ ਮੁਸਲਮਾਨ ਹੈ, ਇਹ ਵੀ ਮੁਸਲਮਾਨ ਹੈ, ਤਾਂ ਪੂਰੇ ਇੱਕ ਹੋਰ ਉਹਨਾਂ ਦੱਸਦਾ ਪਾਕਿਸਤਾਨ ਦੇ ਵਿੱਚ ਇੱਕ ਹੋਰ ਵੀ ਗੱਲਾਂ ਜਿਹੜੀਆਂ ਉਹ ਆਈਆਂ, ਔਰ ਬਕਾਇਦਾ ਉਹਨਾਂ ਦੇ ਪਾਰਲੀਮੈਂਟੇਰੀਅਨਸ ਕਹਿ ਰਹੇ ਨੇ ਕਿ ਜਿੰਨਾ ਸਾਡਾ ਅਰਬ ਵਰਲਡ ਹੈਗਾ, ਜਿੰਨਾ ਸਾਡਾ ਇਸਲਾਮਿਕ, ਇੱਥੋਂ ਤੱਕ ਕਿਸੇ ਨੇ ਤਜਵੀਜ਼ ਕੀਤੀ ਉਹਨਾਂ ਦੇ ਪਾਰਲੀਮੈਂਟਰੀ ਅਫੇਅਰਸ ਮਿਨਿਸਟਰ ਨੇ ਕਿ ਇਸਲਾਮਿਕ ਜਿਹੜੀ ਆ ਆਰਗਨਾਈਜੇਸ਼ਨ ਆਫ ਇਸਲਾਮਿਕ ਕੰਟਰੀਜ਼, ਉਹਦਾ ਸਪੈਸ਼ਲ ਇਜਲਾਸ ਇਸਲਾਮਾਬਾਦ 'ਚ ਬੁਲਾਉਣਾ ਚਾਹੀਦਾ। ਹੁਣ ਦੇਖਣ ਵਾਲੀ ਗੱਲ ਹੈ ਵੀ ਉਹਨਾਂ ਨੂੰ ਇੰਨਾ ਦਰਦ ਕਿਉਂ ਹੋ ਰਿਹਾ ਹੈ, ਕੀ ਇੰਟਰਸਟ ਆ ਉਹਨਾਂ ਦਾ ਇਹਦੇ ਵਿੱਚ? ਪੁਲਰ ਸਾਹਿਬ ਇਹਨਾਂ ਇੰਟਰਸਟ ਦੀ ਗੱਲ ਕੀਤੀ ਹੈਗੀ ਹੈ। ਸਵਾਲ ਤੁਹਾਡੀ ਸਰਕਾਰ 'ਤੇ ਉੱਠਦਾ ਪਿਆ ਹੈਗਾ ਕਿ ਠੀਕ ਹੈ ਜੰਮੂ ਕਸ਼ਮੀਰ ਦੇ ਹਾਲਾਤ ਤੁਸੀਂ ਸੁਧਾਰਨੇ ਹੈਗੇ, ਪਰ ਤੁਹਾਡਾ ਇੰਟਰਸਟ ਪੋਲੀਟੀਕਲੀ ਜ਼ਿਆਦਾ ਲੱਗਦਾ ਪਿਆ ਹੈਗਾ, ਇਸ ਸਵਾਲ ਦਾ ਕੀ ਜਵਾਬ ਦੋਗੇ? ਇਹ ਤਾਂ ਮੈਨੂੰ ਮਜ਼ਾਕ ਲੱਗਦਾ ਤੁਹਾਡੀ ਗੱਲ ਦਾ ਕਿ ਬਿਲਕੁਲ ਠੀਕ, ਮੇਰੀ ਗੱਲ ਨਹੀਂ ਹੈਗੀ, ਇੱਕ ਮਿੰਟ, ਮੇਰੀ ਗੱਲ ਨਹੀਂ ਹੈਗੀ, ਤੁਹਾਡੇ ਵਿਰੋਧੀ ਸਵਾਲ ਪੁੱਛਦੇ ਪਏ ਆ। ਇੱਕ ਮਿੰਟ, ਮੈਂ ਹੁਣ ਤੜੀਆਂ ਤੋਂ ਵੀ ਤੁਹਾਡਾ ਪੋਲੀਟੀਕਲ ਇੰਟਰਸਟ ਹੈ ਕਿ ਉੱਥੇ ਪਰਿਵਾਰਾਂ ਨੂੰ ਖਤਮ ਕਰਕੇ ਤੁਸੀਂ ਆਪ ਦਾ ਪਰਿਵਾਰ ਤੇ ਸਥਾਪਿਤ ਕਰਨਾ? ਤੁਸੀਂ ਮੇਰੇ ਆਰਾਮ ਨਾਲ ਗੱਲ ਸੁਣ ਲਓ। ਬੋਲੋ, ਸਭ ਤੋਂ ਪਹਿਲਾਂ ਤੁਹਾਡੀ ਜਿਹੜੀ ਨੋਟਬੰਦੀ ਵਾਲੀ ਗੱਲ ਆਈ ਸੀਗੀ, ਨੋਟਬੰਦੀ ਤੋਂ ਬਾਅਦ ਦੇ ਵਿੱਚ ਇੱਕ ਵੀ ਕੇਸ ਕਿਤੇ ਫੇਕ ਕਰੰਸੀ ਦਾ ਲੱਭਿਆ? ਕੋਈ ਆਇਆ ਕੇਸ? ਪਹਿਲਾਂ ਹਰ ਦੂਜੇ ਦਿਨ ਕਿਤੇ ਨੋਟ ਫੜੇ ਜਾਂਦੇ ਸੀ, 500 ਦੇ ਨੋਟ ਫੜ ਲਏ ਜੀ, 1000 ਦੇ ਨੋਟ ਫੜ ਲਏ ਜੀ, ਫੇਕ ਕਰੰਸੀ ਆ ਗਈ। ਇੱਕ ਵੀ ਫੇਕ ਕਰੰਸੀ ਦਾ ਉਸ ਤੋਂ ਬਾਅਦ ਕੇਸ ਨਹੀਂ ਆਇਆ ਨੋਟਬੰਦੀ ਤੋਂ ਬਾਅਦ 'ਚ। ਨੰਬਰ 2 ਜਿਹੜੀ ਤੁਸੀਂ ਕਹਿੰਦੇ ਜੀ ਪੱਥਰ ਮਾਰਾ ਜਿਹੜੇ ਸੀ ਉਹਨਾਂ ਦੀ ਕੱਟੀ, ਨੋਟਬੰਦੀ ਤੋਂ ਬਾਅਦ 'ਚ ਜੇ ਮਹੀਨੇ ਦੇ 127 ਜਾਂ
ਤੁਸੀਂ ਅੰਕੜੇ ਜਿਹੜੇ ਹੈਗੇ ਆਰ ਟੀ ਆਈ ਥਰੂ ਮੰਗਾ ਕੇ ਦੇਖ ਲਓ ਚਾਹੇ। ਹੁਣ ਜਿਹੜੀ ਦੂਸਰੀ ਗੱਲ ਕਿ ਪੋਲੀਟੀਕਲ, ਹਾਂ ਸਾਡਾ ਪੋਲੀਟੀਕਲ ਇਹ 'ਚ ਹੈਗਾ, ਸਾਡਾ ਪੋਲੀਟੀਕਲ ਇਹ ਹੈਗਾ ਕਿ ਅਸੀਂ ਅੱਜ ਹਿੰਦੁਸਤਾਨ ਦਾ ਗਠਨ ਕਰਤਾ ਪੂਰਾ, ਜਿਹੜੀ ਸਟੇਟ ਸਾਡੇ ਤੋਂ ਹਮੇਸ਼ਾ ਇੱਕ ਅੱਡ ਰਾਏ ਰੱਖਦੀ ਸੀ, ਅੱਡ ਚੱਲਦੀ ਸੀਗੀ, ਉਹਨੂੰ ਅੱਜ ਪੂਰੇ ਤੌਰ ਦੇ ਉੱਤੇ, ਪੂਰਨ ਤੌਰ ਦੇ ਉੱਤੇ ਹੀ ਹਿੰਦੁਸਤਾਨ 'ਚ ਮਿਲਾ ਲਿਆ। ਦੂਜੀ ਜਿਹੜੀ ਇਸ ਤੋਂ ਪਹਿਲਾਂ ਚੰਚਲ ਜੀ ਨੇ ਗੱਲ ਕੀਤੀ ਸੀ, ਭਾਰ ਦਾ ਹਿੱਸਾ ਨਹੀਂ ਸੀ ਉਹ, ਹਿੱਸਾ ਸੀ ਲੇਕਿਨ ਇਹ ਜਿਹੜੀ 370-35 ਏ ਸੀ ਇਹਨੇ ਡਿਵਾਈਡ ਕੀਤਾ ਹੋਇਆ ਸੀ, ਇਹਨੇ ਹਟਾਇਆ। ਨੋਟਬੰਦੀ ਜਸਟੀਫਾਈ ਕਰ ਰਹੇ ਤੁਸੀਂ ਭੱਲਰ ਸਾਹਿਬ? ਬਿਲਕੁਲ ਜਸਟੀਫਾਈ। ਨੋਟਬੰਦੀ ਦਾ ਜਸ਼ਨ ਕੋਈ ਨਹੀਂ ਮਨਾਇਆ, ਹਰ ਚੀਜ਼ ਦਾ ਜਸ਼ਨ ਮੈਨੂੰ ਨੇ ਤੁਸੀਂ ਮਨਾਇਆ, ਨੋਟਬੰਦੀ ਦਾ ਜਸ਼ਨ ਕੋਈ ਨਹੀਂ ਮਨਾ ਰਹੇ, ਕੋਈ ਨਹੀਂ ਮਨਾਇਆ ਸੀ, ਕਿੱਥੇ ਮਨਾਇਆ ਸੀ? ਮਨਾਇਆ ਸੀ ਨੋਟਬੰਦੀ ਬਾਰੇ ਤੁਸੀਂ ਗੱਲ ਹੀ ਨਹੀਂ ਕਰਦੇ ਸੀਗੇ ਲੋਕ ਜੀ, ਇੰਨੇ ਲੋਕ ਲਾਈਨਾਂ 'ਚ ਮਰ ਗਏ ਜੀ, ਫਲਾਣਾ ਹੋ ਗਿਆ, ਤੁਸੀਂ ਤਾਂ ਕਿੰਨਾ ਨੋਟਬੰਦੀ ਦਾ, ਨੋਟਬੰਦੀ ਜਸਟੀਫਾਈ ਕਰਦੇ, ਨੋਟਬੰਦੀ ਦਾ ਜਸ਼ਨ ਕੋਈ ਨਹੀਂ ਮਨਾਇਆ ਫਿਰ ਸਰਕਾਰ ਨੇ? ਤੁਸੀਂ ਤਾਂ ਹਰ ਚੀਜ਼ ਦਾ ਕੋਈ ਨਾ ਕੋਈ ਸਮਾਗਮ ਰੱਖ ਲੈਂਦੇ ਹੋ। ਇੱਕ ਮੇਰਾ ਖਿਆਲ ਜਿੱਦਾਂ ਦੀ ਨੋਟਬੰਦੀ ਦੀ ਰੱਖੋਗੇ ਡਿਬੇਟ, ਮੈਂ ਉੱਤੇ ਵੀ ਸਾਰਾ ਨਹੀਂ ਭੁੱਲਰ ਸਾਹਿਬ, ਤੁਸੀਂ ਨੋਟਬੰਦੀ ਜਸਟੀਫਾਈ ਕਰ ਰਹੇ ਹੋ, ਅੱਜ ਦੀ ਗੱਲ ਮੈਨੂੰ ਪੂਰੀ ਕਰ ਲੈਣ ਦਿਓ ਹੁਣ ਤੁਸੀਂ, ਇੱਕ ਮਿੰਟ, ਅੱਜ ਦੀ ਗੱਲ ਪੂਰੀ ਕਰ ਲੈਣ ਨਹੀਂ ਹੈਗਾ। ਚਲੋ ਚੰਗਾ ਚੰਚਲ, ਜਵਾਬ ਹਰ ਚੀਜ਼ ਦਾ ਹੈਗਾ ਸਾਡੇ ਕੋਲ, ਬੋਲੋ। ਚੰਚਲ ਜੀ ਨੇ ਜਿਹੜੀ ਗੱਲ ਕਹੀ ਵੀ ਉੱਥੇ ਕਰਫਿਊ ਹਟਣ ਤੋਂ ਬਾਅਦ ਕੀ ਸਿਚੁਏਸ਼ਨ ਹੋ ਗਈ, ਪੰਜਾਬ 'ਚ ਵੀ ਇਹੀ ਹਾਲਾਤ ਸੀਗੇ ਔਰ ਜਿੱਦਣ ਕਰਫਿਊ ਹਟਿਆ ਸੀਗਾ ਉਸ ਤੋਂ ਬਾਅਦ ਕਿਹੜੇ ਇੱਥੇ ਦੰਗੇ ਹੋ ਗਏ ਅਤੇ ਕਿਹੜੇ ਇੱਥੇ ਕਤਲੇਆਮ ਬਚ ਗਈ ਸੀ? ਹਰਿਮੰਦਰ ਸਾਹਿਬ ਜਿਹੜੇ ਸਭ ਤੋਂ ਵੱਡੀ, ਤੁਸੀਂ ਅਕਾਲ ਤਖ਼ਤ ਸਾਹਿਬ ਨੂੰ ਜਿਹਨੂੰ ਮੰਨਦੇ ਹੋ, ਉੱਥੇ ਟੈਂਕ ਚੜਾਤੇ ਸੀ ਸਰਕਾਰ ਨੇ, ਕਰਫਿਊ ਲਾਈ ਰੱਖਿਆ ਸੀਗਾ 15 ਦਿਨ ਤੱਕ। ਜੰਮੂ ਕਸ਼ਮੀਰ 'ਚ ਪੰਜਾਬ ਵਰਗੇ ਹਾਲਾਤ ਤਾਂ ਨਹੀਂ ਹੋਣਗੇ? ਇੱਕ ਮਿੰਟ ਸੁਣ ਲਓ ਪੂਰੀ ਗੱਲ, ਸਵਾਲ ਤੇ ਲੈ ਕੇ ਆ ਰਿਹਾ। ਬਿਲਕੁਲ, ਜੋ ਅੱਜ ਪੰਜਾਬ 'ਚ ਹਾਲਾਤ ਨੇ, ਸ਼ਾਂਤੀ ਹੈ, ਲੋਕ ਆਪਣਾ ਕੰਮ ਕਰ ਰਹੇ ਨੇ, ਨੌਕਰੀਆਂ 'ਤੇ ਲੱਗੇ ਹੋਏ ਨੇ, ਲੋਕਾਂ ਨੂੰ ਅੱਜ ਹਿੰਦੁਸਤਾਨ ਦੇ ਸੰਵਿਧਾਨ 'ਤੇ ਬਿਲਕੁਲ ਆਪਣਾ ਵਿਸ਼ਵਾਸ ਹੈ, ਉਹੀ ਚੀਜ਼ ਜੰਮੂ ਕਸ਼ਮੀਰ 'ਚ ਹੋਏਗੀ ਅੱਜ ਤੋਂ। ਠੀਕ ਹੈ, ਹਾਂਡੂ ਸਾਹਿਬ, ਮੈਂ ਇੱਕ ਮਿੰਟ ਆ ਰਿਹਾ। ਹਾਂਡੂ ਸਾਹਿਬ, ਪੰਜਾਬ ਦੇ ਹਾਲਾਤਾਂ ਬਾਰੇ ਤੁਹਾਨੂੰ ਵੀ ਪਤਾ ਹੈਗਾ, ਤੁਸੀਂ ਹੁਣ ਪੰਜਾਬ ਦੇ ਲੋਕਾਂ ਨਾਲ ਵਿਚਰਦੇ ਹੈਗੇ ਹੋ, ਤੁਸੀਂ ਬੜੇ ਸਾਲ ਹੋ ਗਏ ਇੱਥੇ ਆਇਆਂ ਨੂੰ, ਪੰਜਾਬ ਦੇ ਲੋਕਾਂ ਦੇ ਮਨ ਵਿੱਚ ਅਜੇ ਵੀ ਉਹ ਡਰ ਨਹੀਂ ਜਾ ਰਿਹਾ ਹੈਗਾ ਕਿ ਜੰਮੂ ਕਸ਼ਮੀਰ ਦੇ ਲੋਕਾਂ ਦੇ ਮਨ ਵਿੱਚ ਇਹ ਖੌਫ ਹੈ? ਕੋਈ ਖੌਫ ਨਹੀਂ ਹੈ, ਨਹੀਂ ਕੋਈ ਖੌਫ ਨਹੀਂ, ਬਸ ਉਨ੍ਹਾਂ ਇੱਕ ਹੀ ਹੈ ਕਿ ਜੋ ਉਨ੍ਹਾਂ ਥੋੜ੍ਹਾ ਸਾ ਉਹ ਇਸਲਾਮਿਕ ਬਣਾਇਆ ਗਿਆ ਥਾ ਕਿ ਮਤਲਬ ਇਹ ਹੈ ਜੀ ਆਪਕੋ ਵੈਸੇ ਪਿੱਛੇ ਵੀ ਇਮਰਾਨ ਖਾਨ ਨੇ ਆਪਣੇ ਪਾਰਲੀਮੈਂਟ ਸੈਸ਼ਨ ਮੇਂ ਇਹ ਬੋਲਾ ਕਿ ਮੁਸਲਮਾਨ ਅਕਲੀਅਤੋਂ ਕੋ ਜੀ ਵਹਾਂ ਪੇ ਮਾਰੇਂਗੇ, ਉਨ੍ਹਾਂ ਕੁਚਲ ਦੇਂਗੇ, ਉਨ੍ਹਾਂ ਇਹ ਕਰੇਂਗੇ, ਜਬ ਇਹ ਫੀਡਬੈਕ ਮਿਲਤਾ ਹੈ ਤੋ ਵੋ ਇੱਕ ਡਰ ਪੈਦਾ ਕਰ ਦਿੱਤਾ ਹੈ, ਅਦਰਵਾਈਜ਼ ਤਾਂ ਕੋਈ ਡਰ ਨਹੀਂ ਹੈ। ਠੀਕ ਹੈ, ਮੈਂ ਕਿਪੀ ਜੀ ਇੱਕ ਚੀਜ਼ ਹੋਰ ਐਡ ਕਰਨੀ ਚਾਹੁੰਦਾ ਸੀਗਾ, ਤੇ ਵਿੱਚ ਕੱਟਤਾ ਮੈਨੂੰ, ਪਾਕਿਸਤਾਨ ਦੇ ਵਿੱਚ ਜਿਹੜਾ ਆਕੂਪੇਟ ਕਸ਼ਮੀਰ ਹੈਗਾ ਉਹ 'ਚ ਵੀ ਸੇਮ ਇਹੀ ਟਰਮਸ ਸੀਗੀਆਂ ਜਿਹੜੀਆਂ 370 ਔਰ 335 ਇਹਦੀ ਇੱਥੇ ਲੱਗਦੀ ਸੀ, ਔਰ ਪਾਕਿਸਤਾਨ ਨੇ ਸਭ ਤੋਂ ਪਹਿਲਾਂ ਉਹ ਬ੍ਰੇਕ ਕੀਤੀਆਂ ਨੇ, ਇੱਕ ਤਾਂ ਚਾਈਨਾ ਨੂੰ ਜਗ੍ਹਾ ਦੇ ਕੇ, ਦੂਸਰਾ ਉੱਥੇ ਫੌਜੀ ਵਸਾ ਕੇ। ਠੀਕ ਠੀਕ ਹੈ, ਤੁਹਾਡੀ ਗੱਲ ਠੀਕ ਹੈ। ਰਾਜ ਵਿਲੀਅਮ, ਤੁਸੀਂ ਗੱਲ ਕਹਿਣਾ ਚਾਹ ਰਹੇ ਸੀ? ਮੇਰੇ ਨਾਲ ਸਵਾਲ ਵੀ ਲੈ ਲਓ। ਪੰਜਾਬ ਦੀ, ਪੰਜਾਬ ਦਾ ਜ਼ਿਕਰ ਵਾਰ ਵਾਰ ਕੀਤਾ ਜਾ ਰਿਹਾ ਹੈਗਾ, ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਇਸ ਸਾਰੀ ਪ੍ਰਕਿਰਿਆ ਨੂੰ ਗੈਰ ਸੰਵਿਧਾਨਿਕ ਕਰਾਰ ਦਿੰਦੇ ਹੈਗੇ ਆ, ਉਸ ਤੋਂ ਇਲਾਵਾ ਕਈ ਜਥੇਬੰਦੀਆਂ ਇਹੋ ਜਿਹੀਆਂ ਹੈਗੀਆਂ ਜਿਹੜੀ ਕਹਿੰਦੇ ਕਿ ਕਸ਼ਮੀਰੀਆਂ ਨੂੰ ਹੁਣ ਕੁੱਟਿਆ ਜਾਵੇਗਾ, ਇਸ ਤੋਂ ਤੁਹਾਡਾ ਟੇਕ ਕੀ ਹੈ? ਇਹਦੇ 'ਤੇ ਦੋ ਗੱਲਾਂ ਹੈਗੀਆਂ। ਦੇਖੋ, ਇੱਕ ਤਾਂ ਹੈ ਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਵੱਲੋਂ ਰਿਐਕਸ਼ਨ ਆ ਰਿਹਾ, ਉਹ ਉਹੀ ਰਿਐਕਸ਼ਨ ਹੈ ਜੋ ਉਹਨਾਂ ਦੀ ਪਾਰਟੀ ਲਾਈਨ ਹੈਗੀ ਹੈ। ਠੀਕ ਹੈ ਜੀ, ਉਹ ਕਹਿ ਰਹੇ ਇਹ ਗੈਰ ਸੰਵਿਧਾਨਕ ਹੈ। ਜੇ ਇਹ ਗੈਰ ਸੰਵਿਧਾਨਕ ਹੈ ਤਾਂ ਸੁਪਰੀਮ ਕੋਰਟ ਹੈਗੀ, ਉੱਥੇ ਚੈਲੰਜ ਕੀਤਾ ਜਾ ਸਕਦਾ। ਕੋਈ ਪਹਿਲਾਂ ਕਹਿਣ ਕਿ ਇਹੋ ਜਿਹੀਆਂ ਸੰਵਿਧਾਨਕ ਚੀਜ਼ਾਂ ਸੀਗੀਆਂ, ਕਈ ਵਾਰੀ ਸਰਕਾਰਾਂ ਜਦੋਂ ਡਿੱਗੀਆਂ, ਕਾਂਗਰਸ ਜਦੋਂ ਸੈਂਟਰ 'ਚ ਸੀ, ਸੂਬਾ ਸਰਕਾਰਾਂ ਡਿੱਗੀਆਂ, ਉਦੋਂ ਵੀ ਸੰਵਿਧਾਨਕ ਤੌਰ 'ਤੇ ਗਲਤ ਹੈ, ਅਗਲੇ ਜਾਂਦੇ ਸੀਗੇ। ਹੋਰ ਮੈਂ ਤੁਹਾਨੂੰ ਦੱਸਦਾ, ਬੀਜੇਪੀ ਨੇ ਫਿਲਹਾਲ ਕੁਛ ਸਮਾਂ ਪਹਿਲਾਂ ਹੀ ਉੱਤਰਾਖੰਡ ਦੇ ਵਿੱਚ ਸਰਕਾਰ ਜਿਹੜੀ ਹੈ ਉਹ ਡੇਗ ਦਿੱਤੀ ਸੀਗੀ, ਉਹਨੂੰ ਰਿਸਟੋਰ ਕੀਤਾ ਹਾਈ ਕੋਰਟ ਨੇ ਉਸ ਨੂੰ। ਸੋ ਇਹ ਗੱਲ ਹੈ, ਜੇ ਇੱਦਾਂ ਦੀ ਗੱਲ, ਸਵਾਲ ਅਸਲੀ ਹੈ ਵੱਡਾ, ਉਹ ਪੋਲੀਟੀਕਲ ਔਰ ਕ੍ਰੋਸ ਬਾਰਡਰ ਟੈਰਰਿਜ਼ਮ। ਮੈਂ ਤੁਹਾਨੂੰ ਸਵਾਲ ਕੀਤਾ ਸੀ, ਮੈਂ ਉਸ ਸਵਾਲ ਦਾ ਜਵਾਬ ਲੈਣਾ। ਜਿਵੇਂ ਪੰਜਾਬ ਦੇ ਲੋਕ ਖਦਸ਼ਾ ਜਾ ਰਹੇ ਹੈਗੇ ਕਸ਼ਮੀਰੀਆਂ ਨੂੰ ਕੁੱਟਿਆ ਜਾਏਗਾ, ਤੁਸੀਂ ਇਸ ਨਾਲ ਇਤਫਾਕ ਰੱਖ ਕਿਸ ਤਰ੍ਹਾਂ ਦੁਬਾਰਾ ਕਸ਼ਮੀਰੀਆਂ ਨੂੰ ਕੁੱਟਿਆ ਜਾਵੇਗਾ ਜਿਵੇਂ ਪੰਜਾਬ 'ਚ ਕੁੱਟੇ ਗਏ? ਦੇਖੋ, ਇੱਕ ਹਾਂ ਇਹ ਬੜੀ ਇੰਪੋਰਟੈਂਟ ਗੱਲ ਹੈ, ਪਿਛਲੇ ਕੁਛ ਦਿਨਾਂ ਤੋਂ ਜਿੱਦਣ ਦਾ ਹੋਇਆ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਖਾਸ ਤੌਰ ਦੇਖ ਰਹੇ ਹਾਂ ਕਿ ਬਈ ਬੜੀ ਜਿਹੜੇ ਟ੍ਰੋਲ ਪਾਰਟੀ ਹੈ, ਔਰ ਮੈਂ ਬੁਰਾ ਨਾ ਮਨਾਉਣ ਭੁੱਲਰ ਸਾਹਿਬ, ਕਿ ਇਹਨਾਂ ਦੀ ਪਾਰਟੀ ਦੇ ਵਿੱਚ ਵੀ ਇਹੋ ਜਿਹੇ ਬਹੁਤ ਡਾਈ ਹਾਰਡ ਬੰਦੇ ਹੈਗੇ ਆ ਵੀ ਜਿਨ੍ਹਾਂ ਨੇ ਇਹੋ ਜਿਹੀਆਂ ਭੱਦੀਆਂ ਟਿੱਪਣੀਆਂ ਜਿਹੜੀਆਂ ਹੈਗੀਆਂ ਕਸ਼ਮੀਰੀ ਔਰਤਾਂ ਦੇ ਉੱਤੇ, ਵੀ ਦੂਜਾ ਵੀ ਉੱਥੇ ਅਸੀਂ ਜੀ ਪਲਾਟ ਲਵਾਂਗੇ, ਉੱਥੋਂ ਦੇ ਜਵਾਈ ਬਣਾਂਗੇ, ਨੌਨਸੈਂਸ ਟਾਈਪ ਜਿਹੜੀਆਂ ਗੱਲਾਂ ਕੀਤੀਆਂ। ਜ਼ਰੂਰਤ ਕੀ ਹੈ ਕਿ ਅਗਰ ਅਸੀਂ ਵਾਕਿਆ ਹੀ ਸੰਸੀਅਰ ਹੈ, ਇਮਾਨਦਾਰ ਹੈ ਕਸ਼ਮੀਰ ਨੂੰ ਆਪਣੀ ਮੁੱਖਧਾਰਾ 'ਚ ਲਿਆਉਣ ਦੇ ਹਿੰਦੁਸਤਾਨ ਦਾ, ਤਾਂ ਇਹ ਸਾਡੀ ਜਿਹੜੀ ਅਪਰੋਚ ਹੈ ਨਾ, ਇਸ 370 ਧਾਰਾ ਦਾ ਰਿਐਕਸ਼ਨ ਹੈ, ਸਾਡੇ ਵੱਲੋਂ ਬਹੁਤ ਮਚਿਓਰ ਹੋਣਾ ਚਾਹੀਦਾ। ਠੀਕ ਹੈ ਜੀ, ਔਰ ਇਹ ਨਹੀਂ ਹੈਗਾ ਗਾ ਕਿ ਵੀ ਅਸੀਂ ਤੁਹਾਨੂੰ ਢਾ ਲਿਆ, ਅਸੀਂ ਤੁਹਾਨੂੰ ਹਰਾ ਲਿਆ। ਠੀਕ ਠੀਕ ਹੈ, ਥੋੜਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਉਂਗਾ। ਲੋਕ ਇਹ ਨਾ ਕਹਿਣ, ਉਹਨਾਂ ਨੂੰ ਬ੍ਰੇਕ ਤੋਂ ਵਾਪਸ ਆਉਂਗਾ। ਇਹ 370 ਧਾਰਾ, ਠੀਕ ਹੈ, ਧਾਰਾ 370 ਹਟਾ ਦਿੱਤੀ ਗਈ ਹੈਗੀ ਹੈ ਕਸ਼ਮੀਰ
ਕਿੱਥੇ ਕਿੱਥੇ ਸੁਣਿਆ ਗਿਆ, ਪ੍ਰਧਾਨ ਮੰਤਰੀ ਮੋਦੀ ਦਾ ਪੈਗਾਮ ਹੈ ਕੀ ਸੀ ਅਤੇ ਕਸ਼ਮੀਰ ਲਈ ਕੇਂਦਰ ਦਾ ਪੈਗਾਮ ਕੀ ਹੈਗਾ? ਬ੍ਰੇਕ ਤੋਂ ਵਾਪਸ ਆ ਕੇ ਸਵਾਲ ਇੱਕੋ ਪੁੱਛ ਰਿਹਾ, ਵੱਡਾ ਸਵਾਲ ਇਹ ਪੁੱਛ ਰਿਹਾ ਸੀ, ਧਾਰਾ 370 ਦੇ ਖਾਤਮੇ ਤੋਂ ਬਾਅਦ ਪੀਐਮ ਦੇ ਪਹਿਲੇ ਸੰਬੋਧਨ ਵਿੱਚ ਅਮਨ ਦਾ ਕਿਹੜਾ ਸੁਨੇਹਾ? ਈਦ ਬਕਰੀਦ ਉਹਦੀ ਤਿਆਰੀ ਚੱਲ ਰਹੀ ਹੈਗੀ ਹੈ ਅਤੇ ਉਸ ਸਭ ਦੇ ਵਿਚਾਲੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਵੱਲੋਂ ਦੱਸਿਆ ਜਾ ਰਿਹਾ ਕਿ ਅਸੀਂ ਸਾਰੇ ਇੰਤਜ਼ਾਮਤ ਆ ਜਿਹੜੇ ਉਹ ਪੂਰੇ ਕਰ ਲਏ ਗਏ ਹੈਗੇ ਆ ਅਤੇ ਜਿਹੜੀ ਡਿਊਟੀਆਂ ਜਿਨ੍ਹਾਂ ਦੇ ਲਾਉਣੀਆਂ ਸੀਗੀਆਂ ਉਹਨਾਂ ਡਿਊਟੀਆਂ ਲਾ ਦਿੱਤੀਆਂ ਗਈਆਂ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਈ ਕਿ ਇਹ ਭਰੋਸਾ ਵੀ ਦਿੱਤਾ ਗਿਆ। ਹੁਣੇ ਹੁਣੇ ਸਾਡੇ ਕੋਲ ਖਬਰ ਆਈ ਹੈ ਚੰਚ ਮਨੋਜ ਸਿੰਘ। ਸਵਾਲ ਇਹ ਹੈਗਾ 38 ਮਿੰਟ ਦਾ ਸੰਬੋਧਨ ਹੈ ਪ੍ਰਧਾਨ ਮੰਤਰੀ ਮੋਦੀ ਦਾ, ਸਾਰਾ ਕੁਝ ਜੰਮੂ ਕਸ਼ਮੀਰ ਦੇ ਇਰਦ ਗਿਰਦ ਘੁੰਮਦਾ ਹੈਗਾ, ਕੀ ਜੰਮੂ ਕਸ਼ਮੀਰ ਦੇ ਲੋਕਾਂ ਤੱਕ ਇਹ ਪੈਗਾਮ ਪਹੁੰਚਿਆ ਹੈ ਜਾਂ ਨਹੀਂ, ਕਿਉਂਕਿ ਉੱਥੇ ਇੰਟਰਨੈਟ ਨਹੀਂ ਚੱਲ ਰਿਹਾ, ਮੋਬਾਈਲ ਨਹੀਂ ਚੱਲ ਰਿਹਾ ਅਤੇ ਉੱਥੇ ਚੈਨਲ ਵੀ ਨਹੀਂ ਚੱਲ ਰਹੇ। ਮੇਰਾ ਸਵਾਲ ਹੈ ਕਸ਼ਮੀਰ ਲਈ ਜੇ ਪੈਗਾਮ ਦਿੱਤਾ ਜਾ ਰਿਹਾ ਕਸ਼ਮੀਰੀਆਂ ਤੱਕ ਪਹੁੰਚਿਆ ਕਿ ਨਹੀਂ? ਦੇਖੋ ਇਹਦੇ 'ਚ ਨਾ ਇੱਕ ਗੱਲ, ਅਸੀਂ ਇਹ 370 ਤਾਰਾਂ 'ਤੇ ਹੋ ਗਈ, ਇਹ ਲੀਗਲ ਹੈ ਜਾਂ ਇਲੀਗਲ ਹੈ ਇਹ ਹੁਣ ਹੋ ਗਈ, ਸਮਝੇ? ਹਾਂਜੀ, ਅਮਰਿੰਦਰ ਸਿੰਘ ਜੋ ਮਰਜ਼ੀ ਕਹੀ ਜਾਣ, ਸਵਾਲ ਹੈਗਾ ਕਿ ਇਹ ਕਸ਼ਮੀਰ ਪਹਿਲੇ ਵੀ ਸਾਡੇ ਨਾਲ ਹੀ ਸੀ, 370 ਧਾਰਾ ਤੋਂ ਪਹਿਲੇ ਵੀ ਇਲੈਕਸ਼ਨ ਅਸੀਂ ਉਹੀ ਕਰਾਉਂਦੇ ਸੀ, ਜੱਜ ਅਸੀਂ ਲਾਉਂਦੇ ਸੀ, ਗਵਰਨਰ ਅਸੀਂ ਲਾਉਂਦੇ ਸੀ, ਸਾਡੇ ਨਾਲ ਹੀ ਸੀ, ਸਿਰਫ ਇੱਕ ਧਾਰਾ ਸੀ। ਕੁਸ਼ਚਨ ਹੈ ਜਿਹੜਾ 40-45% ਜਿਹਨੂੰ ਉਹ ਆਜ਼ਾਦ ਕਸ਼ਮੀਰ ਕਹਿੰਦੇ ਅਤੇ ਇਸ ਤੋਂ ਇਹ ਸੰਕੇਤ ਤਾਂ ਨਹੀਂ ਜਾਂਦਾ ਵੀ ਉਹ ਪਾਕਿਸਤਾਨ ਦਾ ਹੋ ਗਿਆ ਅਤੇ ਇਹ ਸਾਡਾ ਹੋ ਗਿਆ, ਉਹਦੇ ਬਾਰੇ ਤਾਂ ਕੋਈ ਬਿਆਨ ਨਹੀਂ ਦਿੱਤਾ ਕਿਸੇ ਨੇ। ਇੱਕ ਮਿੰਟ ਮੈਂ ਗੱਲ ਪੂਰੀ ਕਰ ਲੈਂਦੇ ਹੋ ਤੁਸੀਂ, ਤੁਹਾਡੀ ਗੱਲ ਕਰ ਲਓ, ਇਸ ਸਵਾਲ ਦਾ ਜਵਾਬ ਦੇ ਦਿਓ ਤੁਸੀਂ। ਹੁਣ ਸਵਾਲ ਇਹ ਹੈ ਵੀ ਜਿਹੜਾ ਆਜ਼ਾਦ ਕਸ਼ਮੀਰ ਜਿਹਨੂੰ ਉਹ ਕਹਿੰਦੇ ਅਤੇ ਉੱਥੇ ਉਹਨਾਂ ਨੇ 5,000 ਕਿਲੋਮੀਟਰ ਏਰੀਆ ਚਾਈਨਾ ਨੂੰ ਦੇ ਦਿੱਤਾ, ਰੇਲ ਲਿੰਕ ਬਣ ਗਿਆ ਉੱਥੋਂ ਜਿਹੜੀ ਉਹਨਾਂ ਦੀ ਚਾਈਨਾ ਪਾਕਿਸਤਾਨ ਇਕਨੋਮਿਕ ਕੋਰੀਡੋਰ ਬਣ ਗਿਆ, ਸੀ ਪੈਕ ਬਣ ਗਿਆ, ਉਹਦੇ 'ਤੇ ਸੜਕਾਂ ਬਣ ਗਈਆਂ, ਉਹ ਏਰੀਆ ਉਹਦੇ ਕੋਲ ਹੈ, ਦੋ ਉੱਥੇ ਉਹਨਾਂ ਨੇ ਉੱਥੇ ਦੇ ਦਰਿਆ 'ਤੇ ਬਣਾ ਦਿੱਤੇ ਪਾਵਰ ਪ੍ਰੋਜੈਕਟ, ਅਤੇ ਉਹ ਪਾਵਰ ਪ੍ਰੋਜੈਕਟ ਚਾਈਨਾ ਨੇ ਬਣਾਏ ਅਤੇ ਉਹਦੇ 'ਤੇ ਚਾਈਨਾ ਦਾ ਪੈਸਾ ਲੱਗਾ ਹੋਇਆ, ਅਤੇ ਉੱਥੋਂ ਦਾ ਬਿਜਲੀ ਨਾਲ ਪਾਕਿਸਤਾਨ ਦੀ ਜਿਹੜੀ ਹੈ ਬਿਜਲੀ ਦੀ ਆਸ ਤੱਕ ਕਾਫੀ ਸੁਖਾਵੀ ਹੋਈ ਆ। ਪਿਛਲੇ ਸਾਲ ਮੈਂ ਗਿਆ ਸੀ ਅਤੇ 2-2 ਘੰਟੇ ਬਿਜਲੀ ਆਉਂਦੀ ਸੀ, 2 ਘੰਟੇ ਐਤਕੀ ਗਰਮੀਆਂ 'ਚ ਰਿਹਾ ਮੈਂ, 7 ਦਿਨ ਬਿਜਲੀ ਨਹੀਂ ਗਈ। ਸੋ ਕੁਸ਼ਚਨ ਹੁਣ ਇਹ ਨਹੀਂ, ਇਹ ਤਾਂ ਹੋ ਗਿਆ, ਇਹਦੇ ਉਹ ਕੋਰਟਾਂ 'ਚ ਜਾਏ ਕੁਝ ਜਾਏ, ਭਾਸ਼ਣ ਹੈ ਪ੍ਰਾਈਮ ਮਿਨਿਸਟਰ ਦਾ ਜਿਹਦੇ 'ਚ ਬ੍ਰੈਗਿੰਗ ਨਹੀਂ ਹੈਗੀ, ਬਿਲਕੁਲ ਹੀ ਇਜ਼ ਵੈਰੀ ਕੂਲ ਐਂਡ ਕਾਮ, ਔਰ ਤੁਸੀਂ ਉਹਨਾਂ ਦੇ ਚਿਹਰੇ 'ਤੇ ਹੱਸੀ ਨਹੀਂ ਦੇਖੀ, ਉਹਦੀ ਵਜ੍ਹਾ ਉਹਦਾ ਕਾਰਨ ਇਹ ਸੀ, ਹੀ ਨੋਜ਼ ਕਿ ਇਸ ਤੋਂ ਬਾਅਦ ਜਿਹੜੇ ਚੈਲੇਂਜ ਹੈਗੇ, ਚੁਣੌਤੀਆਂ ਹੈਗੀਆਂ ਉਹ ਵੱਡੀਆਂ ਵੱਡੀਆਂ, ਔਰ ਨਰਵਸ ਨਹੀਂ ਸੀਗਾ ਕਿਉਂਕਿ ਭਾਸ਼ਣ ਉਹਨਾਂ ਨੇ ਠੀਕ ਦਿੱਤਾ, ਸਾਰਾ ਕੁਝ ਉਹਨਾਂ ਦੀ ਬੋਲਚਾਲ, ਬਟ ਹੀ ਵਾਜ ਜਿਹਨੂੰ ਕਹਿੰਦੇ ਸਬਡਿਊਡ ਸੀਗਾ, ਉਹ ਨਰਵਸ ਨਹੀਂ ਮੈਂ ਕਹਿ ਸਕਦਾ, ਪਰ ਮੈਂ ਸਬਡਿਊਡ ਕਹਿ ਸਕਦਾ, ਇਹਨੂੰ ਡਾਊਟਫੁਲ ਸ਼ਬਦ ਮੰਨ ਸਕਦੇ ਹਾਂ? ਨਹੀਂ ਨਹੀਂ ਡਾਊਟਫੁਲ ਵੀ ਨਹੀਂ, ਉਹ ਤੇ ਉਹਨਾਂ ਕੋਲ ਦੇਖੋ ਉਹਨਾਂ ਨੂੰ ਲੋੜ ਤੋਂ ਵੱਧ ਵੋਟਾਂ ਮਿਲ ਗਈਆਂ ਇਹ ਹਟਾਉਣ ਲਈ, ਕਰਨ ਸਿੰਘ ਡਾਕਟਰ ਕਰਨ ਸਿੰਘ ਨੇ ਸਪੋਰਟ ਕਰਦੇ 6ਵੇਂ ਸਾਲ ਦੇ ਵਿੱਚ ਬਤੌਰ ਪ੍ਰਧਾਨ ਮੰਤਰੀ 6ਵੇਂ ਸਾਲ ਦੇ ਵਿੱਚ ਕੀ ਮੋਦੀ ਸਾਹਿਬ ਨੂੰ ਤੁਸੀਂ ਇਸ ਤੋਂ ਪਹਿਲਾਂ ਕਦੀ ਇਸ ਐਕਸ਼ਨ ਵਿੱਚ ਦੇਖਿਆ ਜਿਹੜੀ ਤੁਸੀਂ ਕਹਿ ਰਹੇ ਹੋ? ਨਾ, ਕਦੇ ਨਹੀਂ ਦੇਖਿਆ, ਪਹਿਲੀ ਵਾਰ ਦੇਖੋ। ਫਿਕਰਮੰਦ ਤੇ ਹੋਏਗਾ ਨਾ ਪ੍ਰਾਈਮ ਮਿਨਿਸਟਰ, ਆਪਾਂ ਨੂੰ ਇੱਕ ਗੱਲ ਸੋਚਣੀ ਚਾਹੀਦੀ ਹੈ ਕਿ ਇਹਦੇ ਕਰੈਫਿਊ ਹਟਣ ਤੋਂ ਬਾਅਦ ਕੀ ਹੁੰਦਾ, ਔਰ ਕਿਵੇਂ ਕਸ਼ਮੀਰੀ ਰਿਐਕਟ ਕਰਦੇ ਨੇ, ਕਿਵੇਂ ਜਿਹੜੇ ਉੱਥੇ ਅੱਤਵਾਦੀ ਕੰਮ ਕਰਦੇ ਨੇ ਉਹ ਕੀ ਕਰਦੇ ਨੇ, ਪਾਕਿਸਤਾਨ ਦੇ ਅੱਤਵਾਦੀ ਕੀ ਕਰਦੇ ਨੇ, ਪਾਕਿਸਤਾਨ ਹੁਣ ਤਾਂ ਕੁਝ ਨਹੀਂ ਕਰੇਗਾ, ਉਹ ਤਾਂ ਇਕਨੋਮਿਕ ਗਲੀ ਫਸਿਆ ਹੋਇਆ, ਜੇ ਉਹ ਇੱਕ ਵੀ ਅੱਤਵਾਦੀ ਭੇਜੇਗਾ ਤਾਂ ਉਹਦੀਆਂ ਜਿਹੜੇ ਸਾਰੇ ਇਕਨੋਮਿਕ ਏਡ ਸਾਰੀਆਂ ਬੰਦ ਹੋ ਜਾਣਗੀਆਂ। ਇਸ ਕਰਕੇ ਸਿਰਫ ਉਹਦੇ ਵਿੱਚ ਇਹ ਹੈ ਕਿ ਵੀ ਸਾਡਾ ਜਿਹੜਾ ਉਹਨਾਂ ਕੋਲ ਕਸ਼ਮੀਰ ਹੈ ਉਹਦਾ ਕੀ ਹੈ, ਉਹਦਾ ਹੂ ਇਜ਼ ਦੀ ਓਨਰ, ਚਾਈਨਾ ਦਾ ਉੱਥੇ ਜਿਹੜੇ ਕੰਮ ਕਰ ਰਹੇ ਨੇ ਬੰਦੇ ਉਹ ਚਾਈਨਾ ਦੇ, ਉੱਥੇ ਸਿਕਿਉਰਿਟੀ ਚਾਈਨਾ ਦੀ ਹੈ, ਚਾਈਨਾ ਦੀ ਫੌਜ ਉਹ ਸਾਰੇ ਉਹਨਾਂ ਨੂੰ ਪ੍ਰੋਟੈਕਟ ਕਰ ਲਈਏ, ਤੋ ਸਾਡੇ ਲਈ ਇਹ ਬੜੀ ਸੀਰੀਅਸ ਗੱਲ ਹੈ ਕਿ ਪਾਕਿਸਤਾਨ ਔਰ ਚਾਈਨਾ ਜਿਨ੍ਹਾਂ ਨੂੰ ਸਾਡਾ ਮੁਲਕ ਦੋ ਦੁਸ਼ਮਣ ਸਮਝਦਾ ਹੈ ਉਹ ਉੱਥੇ ਚਾਈਨਾ, ਅਤੇ ਚਾਈਨਾ ਨੇ ਰਿਐਕਟ ਕੀਤਾ ਹੈ ਜਿਹੜਾ ਲੇਹ ਲਦਾਖ ਨੂੰ ਬਣਾਇਆ, ਉਹਨਾਂ ਨੇ ਉਹ ਇੱਧਰਲੀ ਨਹੀਂ ਗੱਲ ਕੀਤੀ, ਉਹਨਾਂ ਨੇ ਲਦਾਖ ਦੀ ਗੱਲ ਕੀਤੀ, ਉੱਧਰ ਦੀ ਕੀਤੀ, ਉੱਧਰ ਅਸੀਂ ਸਾਡਾ। ਸੋ ਸਾਨੂੰ ਜਿਹੜੀਆਂ ਦੇਖੋ ਇਹ ਉਹਨਾਂ ਨੇ ਕੰਮ ਕੀਤਾ,
कांग्रेस भी करना चाहती सी कांग्रेस आस्ता कांग्रेस ने जेड़ा मुशरफ नाल एग्रीमेंट किया सी ओदे विच मनमोहन सिंह साइन करन नहीं गया क्योंकि 300 दियां इलेक्शनां आ गईयां स्टेटां दियां ओदे विच जेड़ा आजाद कश्मीर सी ओ पाकिस्तान नूं दे दित्ता सी ते इहदे ते किताबां भी छप गईयां उहनां दा जेड़ा फॉरन मिनिस्टर सी कसूरी उहदी किताब भी आ गई उहदे च उहने मैनशन भी करता जेड़ा इधरला कश्मीर सी उस एग्रीमेंट मुताबक अमित शाह जी ने पार्लियामेंट 370 और 35A अनाउंसमेंट करदिया होया बड़ा क्लीयर करता सीगा वी साडा नैक्सट जिहड़ा स्टैप हैगा पीओके जिहड़ा पाकिस्तान दे विच कश्मीर हैगा उहदे बारे असीं यूएनओ दे विच गल रखांगे साडा इह ते साडा ही है लेकिन साडा जिहड़ा उधर गया है असीं हुण उह वाला लैणा है उहदी गल करनी है असीं पार्लियामेंट कह चुके ने अमित शाह जी देखो यूएनओ जी ते अगे गए सी असी यूएनओ जो की मिलया हुण यूएनओ जो कदे लई जावांगे यूएनओ दी ते असी वायलेशन करती ते मनोहर सिंह तुसी तुसी ना दे उस गल ते सैटिस्फाइड हो एक मिनट प्लीज बड़ा इंपोर्टेंट पॉइंट है चाचा मनोहर सिंह तुसी मानदे हो कि यूएन दी असी वायलेशन कीती है हां ए कदी वायलेशन कीती है जी यूएनओ दी वायलेशन तो पाकिस्तान ने कीती है पहले समझो जो जंग उन्होंने की है जो सीज फायर का उल्लंघन किया है उसी वही तो मेन वायलेशन उसके बाद ही बताता हूँ जो जरा ऑक्यूपाइड कश्मीर है सेम जो तारा लग दी लेकिन उन्होंने तोड़ के एक तो चाइना को हिस्सा दिता दूसरा उत्थे जो रिटायर्ड फौजी सके अदर जो पंजाबी सके उन्होंने उत्थे वसाया पुलर साहब एक सवाल जवाब दो तो मैंने ज्यादा संजीदगी वरते पे हो कश्मीरियां दे रिएक्शन तो पाकिस्तान दे चाइना दे अमेरिका दे जां यूएन दे सिक्योरिटी कौंसल दे किस दे रिएक्शन तो तुहानू ज्यादा चिंता हैगी देखो ये चिंता किस चीज की भी है नहीं अज एक हफ्ते दे विच सवाए पाकिस्तान तो किसी का कोई रिएक्शन आया किसी का कोई रिएक्शन नहीं है अज पाकिस्तान बिल्कुल अलग थल है वो कोई भी खड़ा नहीं चाहे वह चाइना भी है चाइना ने भी वो फेवर दे कोई स्टेटमेंट नहीं दी अज तक और पाकिस्तान का यह हाल है कि पार्लियामेंट के आपस में जुत्ते जुत्ती हो गए ठीक है हाँ जी राजवीर जी लास्ट पॉइंट चाहिए मैं चर्चा समाप्त कर लेंगे ਇੰਨਾ ਕੁਛ ਨਾ ਰਲਗੱਡ ਹੋ ਗਿਆ ਨਹੀਂ ਨਹੀਂ ਮੈਂ ਸਿੱਧਾ ਕਰ ਦਿੰਦਾ ਮੈਂ ਸਿੱਧਾ ਕਰ ਦਿੰਦਾ ਕੰਮ ਮੈਂ ਸਿੱਧਾ ਕਰ ਰਿਹਾ ਸੀਗਾ ਮੈਂ ਸਿੱਧਾ ਕਰ ਦਿੰਦਾ ਕੰਮ ਚਾਚਾ ਮਨੋਰ ਸਿੰਘ ਨੇ ਗੱਲ ਕਹੀ ਹੈ ਯੂਐਨ ਦੀ ਵਾਇਲੇਸ਼ਨ ਦੇਖੋ ਜੀ ਇੱਕ ਗੱਲ ਬਿਲਕੁਲ ਵਾਜ਼ੀ ਹੈ ਉਹ ਹੈਗੀ ਹੈ ਇੱਕ ਇਹੋ ਜਿਹਾ ਦਲੇਰਾਨਾ ਕਦਮ ਹੈ ਠੀਕ ਹੈ ਉਹਦੇ ਪਿੱਛੇ ਉਹਨਾਂ ਨੇ ਹੁਣ ਇਲੈਕਸ਼ਨ ਜਿੱਤਿਆ 300 ਸੀਟਾਂ ਲਈਆਂ ਠੀਕ ਹੈ ਜੀ ਔਰ ਉਹ ਉਹਨਾਂ ਨੂੰ ਹਰ ਹੱਕ ਹੈਗਾ ਆਪਣਾ ਉਹ ਕਰਨ ਦਾ ਗਲਤ ਸਹੀ ਹੈ ਉਹ ਚਰਚਾ ਦਾ ਵਿਸ਼ਾ ਹੋ ਸਕਦਾ ਜਿਨ੍ਹਾਂ ਨੂੰ ਨਹੀਂ ਲੱਗਦਾ ਉਹ ਅਦਾਲਤ 'ਚ ਵੀ ਜਾ ਸਕਦੇ ਨੇ ਇੱਕ ਬੜਾ ਦਲੇਰਾਨਾ ਕਦਮ ਹੈਗਾ ਦਲੇਰਾਨਾ ਕਦਮ ਹੈ ਥੋੜ੍ਹਾ ਸਪੈਸੀਫਿਕ ਚੱਲੀ ਆਪਾਂ ਦਲੇਰਾਨਾ ਕਦਮ ਹੈ ਕੀ ਫਿਊਚਰ ਦੇ ਵਿੱਚ ਮੈਂ ਫਿਰ ਉਹੀ ਸਵਾਲ ਲੈ ਕੇ ਰਿਹਾ ਕੀ ਫਿਊਚਰ ਦੇ ਵਿੱਚ ਜਿਹੜੀ ਕਸ਼ਮੀਰੀਅਤ ਉੱਥੇ ਵਾਜਪਾਈ ਸਾਹਿਬ ਕਹਿੰਦੇ ਸੀ ਜਿੰਦਾ ਰਵੇ ਉਹ ਕਸ਼ਮੀਰ ਜਿੰਦਾ ਰਹੂਗੀ ਕਿ ਨਹੀਂ ਨਹੀਂ ਹੁਣ ਤੁਸੀਂ ਪਹਿਲਾਂ ਮੈਂ ਉਸ ਮੈਂ ਉਹੀ ਸਵਾਲ ਕਰ ਰਿਹਾ ਜਿੰਦਾ ਸੀ ਸਵਾਲ ਫੀਚਰ ਦੇ ਇੱਕ ਮਿੰਟ ਪੁੱਲਰ ਸਾਹਿਬ ਤੁਸੀਂ ਕਿਉਂ ਰੈਕਟ ਕਰਦੇ ਪਿਓ ਕੀ ਕਸ਼ਮੀਰ ਤੁਸੀਂ ਤਾਂ ਕਹਿਣਾ ਕਹਿਣਾ ਨਹੀਂ ਨਹੀਂ ਪੁੱਲਰ ਸਾਹਿਬ ਨਹੀਂ ਕਸ਼ਮੀਰ ਤੋਂ ਥੇ ਸੀ ਨਹੀਂ ਪੁੱਲਰ ਸਾਹਿਬ ਨਾ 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 ਮੈਂ ਤਾਂ ਤੁਹਾਨੂੰ ਜਵਾਬ ਦੇ ਦੋ ਮੈਂ ਤੁਹਾਡੇ ਤੋਂ ਕਮੈਂਟ ਲੈ ਚੁੱਕਿਆ ਸੀ ਤੁਹਾਡੇ ਤੋਂ ਕਮੈਂਟ ਲੈ ਚੁੱਕਿਆ ਮੈਂ ਲੈ ਚੁੱਕਿਆ ਕਸ਼ਮੀਰੀਅਤ ਰਾਜ ਤੇ ਕਾਨ ਕਰਤਾ ਸੀ ਹੁਣ ਦਫਨ ਕਰਤਾ ਸੀ ਸੁਣਤਾ ਲੈਣ ਦੋ ਮੈਨੂੰ ਪੁੱਲਰ ਸਾਹਿਬ ਪੁੱਲਰ ਸਾਹਿਬ ਸੁਣ ਲੈਣ ਦੋ ਦਰਸ਼ਕ ਵੇਟ ਕਰਦੇ ਪਏ ਹਾਂ ਜੀ ਇਦਾਂ ਹੈ ਇਹ ਜਿਹੜੀਆਂ ਗੱਲਾਂ ਨੇ ਕਸ਼ਮੀਰੀਅਤ ਪੰਜਾਬੀਅਤ ਇਹ ਐ ਨਹੀਂ ਖਤਮ ਹੁੰਦੀਆਂ ਹੁੰਦੀਆਂ ਜਿੰਦਾ ਰਹੂਗੀ ਆ ਬਿਲਕੁਲ ਬਿਲਕੁਲ ਜਮਹੂਰੀਅਤ ਜਿੰਦਾ ਰਹੂਗੀ ਇਹ ਇੱਕ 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 ਕੁਦਰਤੀ ਜਜ਼ਬਾ ਹੈ ਠੀਕ ਹੈ ਜੀ ਪੰਜਾਬੀਅਤ ਜਿਹੜੀ ਹੈ ਕੁਦਰਤੀ ਜਜ਼ਬਾ ਹੈ ਠੀਕ ਹੈ और जज्बा यह जहा बड़ा कमाल का दुनिया च मेरा ख्याल है इदा की मिसाल नहीं मिलनी कि साडा गुआंढी देश जिहड़ा दुश्मन मुल्क है उत्थों के पंजाबी भी साढ़े न मतलब भी उन्होंने जज्बा साडा कट्ठा ही है मतलब जो असं मिलते हैं करते हैं साडी बोली सर मैं जी गल कर रहा सी एक तो यह गल हैगी है कि आप पाकिस्तान ऑक्यूपाइड कश्मीर की ना गल करिए साडा जिहड़ा आंतरिक मामला है वो असी असी जो विचार चर्चा कर रहे हैं ना वो इस बेस से कर रहे हैं जो असी विचार चर्चा कर रहे हैं वो इस बेस से कर रहे हैं कि जो सानू मीडिया के राही मिले फस्ट हैंड इनफॉर्मेशन साडे को किसी को नहीं है दूजी गल मैं थोड़ा जिहा इत्थे तुहाडे तों थोड़ा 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 राजू विलियम साहब थोड़ा असी फस्ट हैंड इनफॉर्मेशन लेके बैठे हैं कि कश्मीर ओना बोल है ओदे लिए किदे तों इनफॉर्मेशन लेनी है ओदा रेफरेंस हाउस भी होया वी यूएनओ च जावा प्रायोरिटी है प्रायोरिटी
ਜਿਹੜੀ ਹੈ ਪ੍ਰਾਇੋਰਟੀ ਚੰਚਲ ਜੀ ਹੈਗੀ ਹੈ ਸਾਰੇ ਤੇ ਹੋ ਗਿਆ ਇਹਦੇ ਚ ਕੁਝ ਨਹੀਂ ਹੁੰਦਾ ਹੁਣ 370 ਲਾਗੂ ਹਟਾ ਦਿੱਤਾ ਸਟੇਟ ਨੂੰ ਬਾਈਬਰਗੇਟ ਕਰਤਾ ਮੈਂ ਗੱਲ ਕਰ ਸਟੇਟ ਦੀਆਂ ਪਾਵਰਾਂ ਘਟਾ ਦਿੱਤੀਆਂ ਮੈਂ ਗੱਲ ਜਿਹੜੀ ਗਵਰਨਰ ਲੱਗੇਗਾ ਇਹਦੇ ਤੇ ਕੁਝ ਨਹੀਂ ਹੋਣਾ ਉਹ ਮੈਂ ਜਿਹੜੀ ਗੱਲ ਕਰ ਰਿਹਾ ਮੇਰੇ ਕੋਲ ਮੈਜੋਰਿਟੀ ਹੈ ਚਲੋ ਮੈਂ ਜਿਹੜੀ ਗੱਲ ਕਰਦਾ ਕਿ ਸਾਡੀ ਆਪਸ ਦੇ ਵਿੱਚ ਅੱਛਾ ਤੁਸੀਂ ਆਹ ਮੁੱਦੇ ਦੀ ਗੱਲ ਕੀਤੀ ਜਿਹੜੀ ਕਿ ਵੀ ਉਹ ਕਿਵੇਂ ਰਿਐਕਟ ਕਰਨਗੇ ਕਸ਼ਮੀਰ ਬਿਲਕੁਲ ਦੇਖੋ ਇੱਕ ਗੱਲ ਹੈ ਇਹ ਪਹਿਲੀ ਵਾਰੀ ਕਰਫਿਊ ਨੂੰ ਲੱਗਿਆ ਪਤਾ ਨਹੀਂ ਸੈਂਕੜੇ ਵਾਰ ਹਜ਼ਾਰਾਂ ਵਾਰ ਲੱਗਿਆ ਦੇਖੋ ਜਿਹੜਾ ਆਮ ਕਸ਼ਮੀਰੀ ਆ ਨਾ ਮੈਜੋਰਟੀ ਠੀਕ ਹੈ ਜੀ ਜਦੋਂ ਕਰਫਿਊ ਹਟੂਗਾ ਨਾ ਉਹਦਾ ਸਭ ਤੋਂ ਪਹਿਲਾਂ ਇਹ ਹੋਊਗਾ ਵੀ ਮੈਂ ਜਾ ਕੇ ਫਟਾਫਟ ਦਵਾਈ ਲਿਆਵਾਂ ਮੈਂ ਰੋਟੀ ਲਿਆਵਾਂ ਮੈਂ ਸਬਜ਼ੀ ਲਿਆਵਾਂ ਮੈਂ ਲੂਣ ਲਿਆਵਾਂ ਮੈਂ ਤੇਲ ਲਿਆਵਾਂ ਠੀਕ ਹੈ ਠੀਕ ਹੈ ਇਹ ਇਹਦਾ ਜਿਹੜਾ ਰਿਐਕਸ਼ਨ ਹੋਊਗਾ ਉਵੇਂ ਹੋਊਗਾ ਜਿਹੜਾ ਧਾਰਾ 370 ਹਟਣ ਤੋਂ ਪਹਿਲਾਂ ਦਾ ਸੀਗਾ ਔਰ ਸਾਰਿਆਂ ਨੂੰ ਪਤਾ ਹੈ ਕਿ ਉਹ ਲੋਕ ਕਿਹੜੇ ਆ ਜਿਹੜੇ ਰਿਐਕਟ ਕਰਦੇ ਸੀ ਚਲੋ ਇਹ ਉਹੀ ਉਹੀ ਇੱਕ ਗਰੁੱਪ ਹੈ ਛੋਟਾ ਜਿਹਾ ਜਿਹੜੇ ਕਿ ਜਿਹੜੇ ਕਸ਼ਮੀਰੀਆਂ ਨੂੰ ਰੋਲਾ ਤਾਂ ਪੈਣਾ ਚਾਹੀਦਾ ਹੈਗਾ ਜੇ ਰੋਲਾ ਨਾ ਪਿਆ ਤਾਂ ਫਿਰ ਜਵਾਬ ਮਿਲਣਗੇ ਨਹੀਂ ਜੇ ਰੋਲਾ ਪਾਵਾਂਗੇ ਤਾਂ ਜਵਾਬ ਮਿਲਣਗੇ ਤੇ ਜੇ ਜਵਾਬ ਮਿਲਣਗੇ ਤੇ ਜਵਾਬਾਂ ਵਿੱਚੋਂ ਕੁਛ ਨਾ ਕੁਛ ਨਿਕਲੇਗਾ ਜ਼ਰੂਰ ਇਸ ਲਈ ਅਸੀਂ ਲਗਾਤਾਰ ਡਿਬੇਟ ਕਰ ਰਹੇ ਹੈਗੇ ਹਾਂ ਕਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਸੰਦੇਸ਼ ਤੇ ਡਿਬੇਟ ਕਰਦੇ ਹਾਂ ਕਦੇ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਤੇ ਡਿਬੇਟ ਕਰਦੇ ਹਾਂ ਕਦੇ ਗੁਲਾਮ ਨਬੀ ਆਜ਼ਾਦ ਦੀ ਉੱਥੋਂ ਵਾਪਸੀ ਤੇ ਡਿਬੇਟ ਕਰਦੇ ਹਾਂ ਕਦੇ ਅਸੀਂ ਪਾਕਿਸਤਾਨ ਦੇ ਰਿਐਕਸ਼ਨ 'ਤੇ ਡਿਬੇਟ ਕਰਦੇ ਹਾਂ ਕਦੇ ਕੌਮਾਂਤਰੀ ਪੱਧਰ 'ਤੇ ਪਾਕਿਸਤਾਨ ਤੋਂ ਇਲਾਵਾ ਚੀਨ ਅਫਗਾਨਿਸਤਾਨ ਦੇ ਮੁੱਦੇ ਜਿਹੜੇ ਆਉਂਦੇ ਹੈਗੇ ਉਹਨਾਂ 'ਤੇ ਡਿਬੇਟ ਕਰਦੇ ਹੈਗੇ ਆ ਮੁੱਦੇ 'ਤੇ ਡਿਬੇਟ ਕਰਨੀ ਜ਼ਰੂਰੀ ਹੈਗੀ ਹੈ ਕਸ਼ਮੀਰ ਲਈ ਕੇਂਦਰ ਦਾ ਪੈਗਾਮ ਕੀ ਹੈਗਾ ਮੇਰਾ ਸਵਾਲ ਬਾਕੀ ਹੈਗਾ ਕਸ਼ਮੀਰ ਤੱਕ ਕੇਂਦਰ ਦਾ ਪੈਗਾਮ ਕਦੋਂ ਪਹੁੰਚੇਗਾ ਉਸ ਦਾ ਮੈਨੂੰ ਇੰਤਜ਼ਾਰ ਰਹੇਗਾ ਕਿਉਂਕਿ ਉਹਨਾਂ ਕੋਲ ਨਾ ਮੋਬਾਈਲ ਇੰਟਰਨੈਟ ਅਤੇ ਨਾ ਟੀ ਵੀ ਚੱਲਦੇ ਪਏ ਆ ਉਹ ਇਹ ਡਿਬੇਟ ਵੀ ਨਹੀਂ ਦੇਖ ਪਾ ਰਹੇ ਇੱਥੋਂ ਵੀ ਪੈਗਾਮ ਨਹੀਂ ਪਹੁੰਚ ਸਕਦਾ ਗਾ ਪਤਾ ਨਹੀਂ ਉਹ ਜਦੋਂ ਕਰਫਿਊ ਹਟੇਗਾ ਧਾਰਾ 144 ਹਟੇਗੀ ਉਹ ਆਮ ਹਾਲਾਤਾਂ ਵਿੱਚ ਆਉਣਗੇ ਉਦੋਂ ਕੀ ਕੁਛ ਸੁਣਨਗੇ ਅਤੇ ਕੀ ਕੁਛ ਰਿਐਕਟ ਕਰਨਗੇ ਉਸ ਦਾ ਇੰਤਜ਼ਾਰ ਕਰਨਾ ਚਾਹੀਦਾ ਪਰ ਇਸ ਮੰਚ ਤੋਂ ਵਾਰ ਵਾਰ ਇਹ ਅਪੀਲ ਕੀਤੀ ਜਾਂਦੀ ਹੈ ਸ਼ਾਂਤੀ ਤੋਂ ਇਲਾਵਾ ਕੋਈ ਹੱਲ ਨਹੀਂ ਹੈ ਅਤੇ ਕੋਈ ਰਾਹ ਨਹੀਂ ਹੈ ਬਹੁਤ ਧੰਨਵਾਦ